श्री वाहिगुरु साहिब जी।
हर प्रभ मेरा चित आवै हर स्यों प्रीत उपजै माया मोह दलावै गुर प्रसादी दुबदा मरै मनवा अस्तर संध्या करे विचार नानक संध्या करे मनमुखी जियो न टिके मर जमे होए ख्वार महला तीजा प्रयो प्रयो करती सब जग फिरी मेरी प्यास न जाए नानक सतगुर मिले मेरी प्यास गई फिर पाया घर आए पौड़ी आपे तंत परम तंत सब आपे आपे ठाकुर दास भया आपे दास अठ वर्ण उपायन आप ब्रह्म आप राज लया आपे मारे आपे छोड़े आपे बख्शे करे दया आप अपुल न भूले कभी सब सचत पावस सच थया आपे जिना बुझाए गुरमुख तिन अंदरों दूजा भरम गया आप अपुल न भूले कभी सब सचत पास सच थया आपे जिना बुझाए गुरमुख तिन अंदरों दूजा भरम गया श्लोक महला तीजा इहा संध्या परवान है जित हर प्रभ मेरा चित आवै वाहिगुरु जी का खालसा वाहिगुरु जी की फतेह जागत जोत जहरा जहूर हाजरा हजूर सर्व कला भरपूर नाम बाणी के बोहित चबर शतर तक दे मालक गुरता गदी सवाईमान दसों पातशाहियों के आत्मक स्वरूप वाहो वाहो वाणी निरंकार है जिस जेवड और न कोई साहिब श्री गुरु ग्रंथ साहिब महाराज जी के दरबार अंदर रोजाना दे नितने अनुसार अमृत वेले दीवान सजे हुए हैं अमृत वेले दीयां बाणियां दे नितने सिमरन होने ही बहुत ही सत्कार योग गुरु करके कीर्तनी है हजूरी रागी जथे दे पासों श्री आसा जी दी वार दे कीर्तन सरवण कीते हैं उपरंत चलती हुई लड़ीवार गुरबाणी की कथा शब्द विचार का समा सतगुरु जी बख्शिश कर रहे हैं सद बलिहारी तिना जे सुनते हर कथा उन्हां तो सदा ही सदके जाइए बलिहार जाइए जिहड़े परमेश्वर की सिफ सलाह सरवण करते हैं उन्हों तो सदकी महाराज कहते बरे हार जावा मैं उरे ते प्रधान निवावह प्रभ
ਮਨੁੱਖੀ ਹਨ ਜਿਹੜੇ ਗੁਰੂ ਸਾਹਿਬ ਨੂੰ ਨਮਸਕਾਰ ਕਰਦੇ ਹਨ। ਦੂਸਰੇ ਪਾਸੇ ਜਿਹੜੇ ਪਰਮਾਤਮਾ ਦੀ ਸਿਵ ਸਲਾਹ ਨਹੀਂ ਸਰਵਣ ਕਰਦੇ, ਆਪਣੇ ਇਹ ਜ਼ਿੰਦਗੀ ਦੇ ਸਮੇਂ ਨੂੰ ਇਸੇ ਤਰ੍ਹਾਂ ਹੀ ਦੁਨਿਆਵੀ ਕਾਰਜਾਂ ਵਿਹਾਰਾਂ ਵਿੱਚ ਹੀ ਬਤੀਤ ਕਰ ਦਿੰਦੇ ਹਨ, ਉਹਨਾਂ ਵਾਸਤੇ ਵੀ ਗੁਰਬਾਣੀ ਦੱਸ ਰਹੀ ਹੈ। ਮਹਾਰਾਜ ਕਹਿ ਰਹੇ ਹਨ, ਪ੍ਰੀਤਾ ਚਾਰ ਗਵਾਇਆ ਹੰਡ ਕਹਿ, ਚਾਰ ਗਵਾਇਆ ਸਮ, ਲੇਖਾ ਰੱਬ ਮਗੇਸੀਆ ਤੂੰ ਆਹੋ ਕਿਹੜੇ ਕੰਮ। ਚਾਰ ਪਹਿਰ ਜੀਵ ਸੌਂ ਕੇ ਬਤੀਤ ਕਰ ਲੈਂਦਾ ਹੈ, ਅੱਠਾਂ ਪਹਿਰਾਂ ਦੇ ਵਿੱਚੋਂ ਚਾਰ ਪਹਿਰ ਜਿਹੜੇ ਹਨ ਉਹ ਦੁਨਿਆਵੀ ਕੰਮਾਂ ਧੰਦਿਆਂ ਵਿੱਚ ਲੰਘ ਜਾਂਦੇ ਹਨ। ਪਰ ਮਹਾਰਾਜ ਕਹਿੰਦੇ, ਲੇਖਾ ਰੱਬ ਮੰਗੇਸੀਆ ਤੂੰ ਆਹੋ ਕਿਹੜੇ ਕੰਮ, ਹਸਤਾ ਹਿਸਾਬ ਕਿਤਾਬ ਲਿਆ ਜਾਏਗਾ ਤੂੰ ਕਿਸ ਕਾਰਜ ਵਾਸਤੇ ਆਇਆ ਹੈ। ਇਹਦਾ ਮਤਲਬ ਇਹ ਨਹੀਂ ਸਮਝਣਾ ਅਸੀਂ ਨੇ ਵੀ ਅਸੀਂ ਕੰਮ ਕਾਰ ਨਹੀਂ ਕਰਨੇ, ਕੰਮ ਕਾਰ ਕਰਨੇ ਹਨ। ਤੇ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਨੇ ਅਸੀਂ ਸਾਨੂੰ ਇਹ ਦਾਤ ਬਖਸ਼ੀ ਹੈ, ਦੁਨਿਆਵੀ ਕਾਰ ਵਿਹਾਰ ਕਰਦਿਆਂ ਹੋਇਆਂ ਵੀ ਅਸੀਂ ਜੋ ਸਾਡਾ ਫਰਜ਼ ਹੈ ਉਹ ਨਿਭਾ ਸਕਦੇ ਹਾਂ। ਹਾਂ, ਇਹ ਗੱਲ ਵੱਖਰੀ ਹੈ ਵੀ ਆਠ ਪਹਿਰ ਚੌਂਹਠ ਘੜੀ ਮੈਂ ਇਹ ਘੜੀ ਸਾਹ ਸਮਾਗ ਜਾਤ ਨਿਜ ਕਰ ਜਾਤ ਹੈ, ਵੀ ਅੱਠਾਂ ਪਹਿਰਾਂ ਵਿੱਚੋਂ ਕੁਝ ਘੜੀਆਂ ਸਤਸੰਗ ਵਿੱਚ ਆਈਏ। ਇਹ ਮਹਾਰਾਜ ਦੇ ਵਚਨ ਹਨ। ਪਰ ਮਹਾਰਾਜ ਕਹਿੰਦੇ, ਨਾਨਕ ਸਤਿਗੁਰ ਭੇਟੇ ਪੂਰੀ ਹੋਵੇ ਜੁਗਤ, ਪਸੰਦੇ ਆ ਖੇਲੰਦੇ ਆ ਪਹਿਨੰਦੇ ਆ ਖਾਵੰਦੇ ਆ ਵਿੱਚੇ ਹੋਵੇ ਮੁਖ। ਸਤਿਗੁਰੂ ਪੂਰਾ ਭੇਟੇ ਵੀ ਪੂਰੇ ਗੁਰੂ ਨਾਲ ਮਿਲਦਾ ਸਹੀ ਆ ਕੇ ਨਾ, ਗੁਰੂ ਸਾਹਿਬ ਦਾ ਉਪਦੇਸ਼ ਤਾਂ ਸੁਣੀਏ, ਫਿਰ ਸਾਨੂੰ ਇਹ ਹੱਸਦਿਆਂ ਖੇਡਦਿਆਂ ਦੁਨਿਆਵੀ ਕਾਰ ਵਿਹਾਰ ਕਰਦਿਆਂ ਹੀ ਆਪਣੇ ਜਨਮ ਨੂੰ ਸਫਲ ਕਰਨ ਵਾਸਤੇ ਮਹਾਰਾਜ ਯੁਕਤੀ ਦੇ ਦਿੰਦੇ ਹਨ। ਤੇ ਨਹੀਂ ਫਿਰ ਮਹਾਰਾਜ ਕਹਿੰਦੇ, ਜੋ ਨਾ ਸੁਣੇ ਜਸ ਪਰਮਾਨੰਦਾ, ਪਸ ਪੰਖੀ ਤ੍ਰਿਗਤ ਜੋਨ ਤੇ ਮੰਦਾ। ਜਿਹੜੇ ਕਹਿੰਦੇ ਪਰਮਾਨੰਦ ਪਰਮਾਤਮਾ ਵਾਹਿਗੁਰੂ ਦਾ ਜਸ ਸਰਵਣ ਨਹੀਂ ਕਰਦੇ, ਉਹਨਾਂ ਨੂੰ ਗੁਰਬਾਣੀ ਕਹਿ ਰਹੀ ਹੈ ਵੀ ਪਸ਼ ਪੰਖੀ, ਪਸ਼ੂ ਹੋ ਗਏ ਪੰਖੀ, ਤ੍ਰਿਗਤ ਜੋਨ ਉਹਦੇ ਵਿੱਚ ਸੱਪ ਠੂਹੇ ਜਿਹੜੇ ਧਰਤੀ ਤੇ ਪੇਟ ਘਸਾ ਕੇ ਚੱਲਦੇ ਹਨ ਉਹਨੂੰ ਤ੍ਰਿਗਤ ਜੋਨਾਂ ਕਹਿੰਦੇ। ਪਸ਼ ਪੰਖੀ ਤ੍ਰਿਗਤ ਜੋਨ ਤੇ ਮੰਦਾ, ਜਿਹੜੇ ਇਹ ਕੰਨਾਂ ਦੇ ਨਾਲ ਪਰਮਾਤਮਾ ਦਾ ਜਸ ਨਹੀਂ ਸਰਵਣ ਕਰਦੇ ਤੇ ਉਹਨਾਂ ਨੂੰ ਗੁਰਬਾਣੀ ਇਸ ਤਰ੍ਹਾਂ ਦੱਸ ਰਹੀ ਹੈ। ਭਾਈ ਗੁਰਦਾਸ ਜੀ ਵੀ ਕਹਿੰਦੇ ਨੇ, ਤਿਰਗ ਸਰਵਣ ਗੁਰ ਉਪਦੇਸ਼ ਵਿਨ ਸੁਣ ਕਰਨ ਨਾ ਧਰਣੀ। ਕਹਿੰਦੇ ਉਹਨਾਂ ਕੰਨਾਂ ਨੂੰ ਤਿਰਕਾਰ ਹੈ ਜਿਹੜੇ ਕੰਨ ਗੁਰੂ ਦਾ ਪਰਮਾਤਮਾ ਦਾ ਜਸ ਸਰਵਣ ਨਹੀਂ ਕਰਦੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿ ਰਹੇ ਹਨ, ਸਰਵਣ ਸੁਣੀ ਨਾਦ ਕਰਨ ਸੁਣੀ ਨਾਦ ਕਰਨ ਮੁੰਦ ਘਾਲਿਆ। ਕਹਿੰਦੇ ਉਹ ਕੰਨਾਂ ਨੂੰ ਤਾਂ ਬੰਦੇ ਕਰਦੇ ਹੈ ਜਿਹੜੇ ਕੰਨ ਕਦੇ ਪਰਮਾਤਮਾ ਦੀ ਸਿਵ ਸਲਾਹ ਨਹੀਂ ਸਰਵਣ ਕਰਦੇ, ਉਹ ਤਾਂ ਬੰਦੀ ਹੋ ਜਾਣੀ ਚਾਹੀਦੀ ਹੈ। ਇਹ ਸਾਰੇ ਜੋ ਗੁਰਬਾਣੀ ਦਸਮ ਗ੍ਰੰਥ ਭਾਈ ਗੁਰਦਾਸ ਮਹਾਂਪੁਰਸ਼ਾਂ ਦਾ ਜੋ ਦੱਸਿਆ ਹੋਇਆ ਸਿਧਾਂਤ ਹੈ ਨਾ, ਇਹਦਾ ਸਭ ਦਾ ਨਿਚੋੜ ਹੀ ਹੈ ਵੀ ਜੋ ਸਾਨੂੰ ਇਹ ਮਨੁੱਖਾ ਜਨਮ ਮਿਲਿਆ ਨਾ, ਇਹ ਤਾਂ ਮਹਾਰਾਜ ਨੇ ਕਹਿ ਦਿੱਤਾ। ਮਹਾਰਾਜ ਕਹਿੰਦੇ, ਇਹ ਤੇਰਾ ਅਵਸਰ, ਇਹ ਤੇਰੀ ਵਾਰ, ਘੱਟ ਭੀਤਰ ਤੂੰ ਦੇਖ ਵਿਚਾਰ, ਥੋੜ੍ਹਾ ਜਿਹਾ ਵਿਚਾਰ ਕੇ ਵੇਖੀਏ, ਤੈਨੂੰ ਸਮਾਂ ਮਿਲਿਆ, ਇਹ ਸਮਾਂ ਮੁੜ ਕੇ ਹੱਥ ਨਹੀਂ ਆਉਣਾ, ਅਵਸਰ ਚੁੱਕਾ ਹੱਥ ਨਾ ਆਵੇ। ਇਸ ਲਈ ਅੰਤਰ ਗੁਰ ਆਰਾਧਨ ਜਿਹਵਾ ਜਪ ਗੁਰਨਾਉ, ਨੇਤਰੀ ਸਤਿਗੁਰ ਵੇਖਣਾ, ਸਰਵਣੀ ਸੁਣਨਾ ਗੁਰਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਏ ਠਾਉ। ਜੇ ਦਰਗਾਹ ਵਿੱਚ ਥਾਂ ਪ੍ਰਾਪਤ ਕਰਨੀ ਆ ਤਾਂ ਇਹ ਹੀ ਤਰੀਕਾ ਹੈ। ਇਸ ਲਈ ਸਤਿਗੁਰੂ ਮਹਾਰਾਜ ਸਾਨੂੰ
ਇਹ ਹੁਕਮ ਕਰਕੇ ਗਏ ਨੇ ਜੋ ਗੁਰੂ ਕਾ ਸਿੱਖ ਹੈ। ਤੇ ਮਹਾਰਾਜ ਕਹਿੰਦੇ ਨੇ ਵੀ ਉਹ ਜ਼ਰੂਰ ਹੀ ਗੁਰੂ ਦੇ ਬਚਨ ਸਰਵਣ ਕਰੇ। ਜੋ ਮੁਝ ਬਚਨ ਸੁਣਨ ਕੀ ਚਾਹੇ, ਗ੍ਰੰਥ ਵਿਚਾਰ ਸੁਣੇ ਚਿੱਤ ਲਾਏ। ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜੋ ਬਖਸ਼ੀ ਹੋਈ ਸਾਨੂੰ ਅਕਾਲ ਪੁਰਖ ਦੀ ਸਿਵ ਸਲਾਹ ਹੈ ਨਾ, ਇਹਨੂੰ ਜ਼ਰੂਰ ਸਰਵਣ ਕਰੇ। ਸਤਿਗੁਰੂ ਮਹਾਰਾਜ ਜੀ ਰਹਿਮਤ ਕਰਨ, ਬਖਸ਼ਿਸ਼ ਕਰਨ, ਸਾਡਾ ਸਮਾਂ ਜਿਹੜਾ ਹੈ ਉਹ ਲੇਖੇ ਵਿੱਚ ਲੱਗ ਜਾਏ, ਇਹ ਆਪਾਂ ਬੇਨਤੀਆਂ ਕਰਦੇ ਹਾਂ। ਅੱਜ ਦਾ ਜੋ ਪਾਵਨ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 553 ਅੰਗ ਉੱਪਰ ਬਿਹਾੜੇ ਦੀ ਵਾਰ ਦੀ ਬਾਣੀ ਚੱਲ ਰਹੀ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ। ਸਲੋਕ ਮਹੱਲਾ ਤੀਜਾ। ਇਹ ਸੰਧਿਆ ਪ੍ਰਵਾਨ ਹੈ ਜਿਤ ਹਰ ਪ੍ਰਭ ਮੇਰਾ ਚਿਤ ਆਵੈ। ਸਿੱਖਾਂ ਨੇ, ਕੁਝ ਜਗਿਆਸੂਆਂ ਨੇ ਸਵਾਲ ਕਰਿਆ, ਜੇ ਐਸਾ ਸੰਧਿਆ ਸ਼ਬਦ ਹੈ ਨਾ, ਇਹਦੇ 10-12 ਅਰਥ ਹਨ, ਪਰ ਇੱਥੇ ਜੋ ਸੰਧਿਆ ਦੀ ਵਿਚਾਰ ਹੈ, ਸੰਧਿਆ ਦਾ ਭਾਵ ਹੈ ਜਦੋਂ ਦੋ ਸਮਿਆਂ ਦਾ ਮੇਲ ਹੋਵੇ। ਜਿਵੇਂ ਹੁਣ ਰਾਤ ਜਿਹੜੀ ਹੈ, ਜਦੋਂ ਰਾਤ ਨਾ ਬੀਤ ਚੁੱਕੀ ਹੈ, ਹਾਲੇ ਸੂਰਜ ਚੜ੍ਹਿਆ ਨਹੀਂ, ਪਹਿਲੀ ਜਿਹੜੀ ਕਿਰਨ ਹੈ ਉਹ ਪ੍ਰਕਾਸ਼ ਵਾਲੇ ਹੋਏ ਨਹੀਂ, ਨਾ ਦਿਨ ਹੈ ਨਾ ਸੂਰਜ ਹੈ, ਉਹਨੂੰ ਸੰਧਿਆ ਕਹਿੰਦੇ। ਦੋ ਸਮਿਆਂ ਦਾ ਮੇਲ, ਦਿਨ ਅਤੇ ਰਾਤ ਦਾ ਮੇਲ, ਇਹਨੂੰ ਸਤਸੰਗ ਜੀ ਅੰਮ੍ਰਿਤ ਵੇਲੇ ਦੀ ਸੰਧਿਆ ਕਹਿੰਦੇ ਹਨ। ਦੂਸਰੀ ਸੰਧਿਆ ਮਧਿਆਨ ਦੀ ਕਹਿੰਦੇ, ਦੁਪਹਿਰ ਵੇਲੇ ਦਿਨ ਦੇ 12 ਵਜੇ ਜਦੋਂ ਦਿਨ ਦਾ ਦੁਪਹਿਰਾ ਹੋ ਜਾਂਦਾ ਹੈ, ਜਿਹੜਾ ਪਹਿਲਾ ਪਹਿਰ ਜਾਂ ਦਿਨ ਦਾ ਪਹਿਲਾ ਪੱਖ ਹੈ, ਜਿਹੜਾ ਅੱਧਾ ਸਮਾਂ ਉਹ ਲੰਘ ਚੁੱਕਿਆ ਹੈ, ਅਤੇ ਅਗਲਾ ਜਿਹੜਾ ਜਦੋਂ ਦਿਨ ਢਲਦਾ ਹੈ ਉਹ ਸ਼ੁਰੂ ਹੋ ਜਾਂਦਾ, ਉਹਨੂੰ ਮਧਿਆਨ ਦੀ ਸੰਧਿਆ ਕਹਿੰਦੇ ਹਨ। ਤੀਸਰੀ ਸੰਧਿਆ ਹੈ ਸ਼ਾਮ ਵੇਲੇ, ਜਦੋਂ ਦਿਨ ਛਿਪ ਰਿਹਾ ਹੈ ਅਤੇ ਰਾਤ ਆ ਰਹੀ ਹੈ। ਇਹ 3 ਸੰਧਿਆ ਮੰਨੀਆਂ ਹਨ। ਅਤੇ ਮਹਾਰਾਜ ਨੂੰ ਪੁੱਛਿਆ, ਮਹਾਰਾਜ ਕਿਰਪਾ ਕਰੋ, ਕਿਹੜੀ ਸੰਧਿਆ ਪ੍ਰਵਾਨ ਹੈ? ਅੱਗੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉਚਾਰਨ ਕਰਦੇ, ਮਹਾਰਾਜ ਕਹਿੰਦੇ, ਇਹ ਸੰਧਿਆ ਪ੍ਰਵਾਨ ਹੈ ਜਿਤ ਹਰ ਪ੍ਰਭ ਮੇਰਾ ਚਿਤ ਆਵੈ। ਕਹਿੰਦੇ ਵੀ ਜਿਹੜੀਆਂ ਸੰਧਿਆ ਨੇ ਨਾ, ਅੰਮ੍ਰਿਤ ਵੇਲੇ, ਦੁਪਹਿਰ ਵੇਲੇ, ਸੰਧਿਆ ਸ਼ਾਮ ਦੇ ਵੇਲੇ, ਉਹੀ ਪ੍ਰਵਾਨ ਹੈ ਜੇਕਰ ਜਿਤ ਹਰ ਪ੍ਰਭ ਚਿਤ ਆਵੇ, ਜਿਤ ਹਰ ਪ੍ਰਭ ਮੇਰਾ ਚਿਤ ਆਵੇ। ਜੇਕਰ ਕਹਿੰਦੇ ਪਰਮਾਤਮਾ ਚੇਤੇ ਆ ਜਾਵੇ, ਫਿਰ ਤਾਂ ਇਹ ਸੰਧਿਆ ਪ੍ਰਵਾਨ ਹੈ, ਨਹੀਂ ਤਾਂ ਫਿਰ ਇਹ ਕਰਮ ਕਾਂਡ ਹੈ। ਸਤਸੰਗ ਜੀ, ਗੁਰਬਾਣੀ ਵਿੱਚ ਇਹ ਸ਼ਬਦ ਆਉਂਦੇ ਹੈ। ਸਤਿਗੁਰੂ ਮਹਾਰਾਜ ਜੀ ਕਹਿੰਦੇ ਹਨ, ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਿਸ ਬਗਲ ਸਮਾਧੰ। ਉਹ ਸੰਧਿਆ ਕਰਦੇ ਸੀ ਕਾਂਸੀ ਦੇ ਵਿੱਚ ਪੰਡਿਤ ਗੋਪਾਲ ਦੱਤ, ਬ੍ਰਾਹਮਣ ਬੜੇ ਕਰਮਕਾਂਡੀ, ਹੁਣ ਵੀ ਹੈਗੇ ਨੇ, ਪਿਛਲੇ ਸਮੇਂ ਵਿੱਚ ਸੀ। ਕਰਮਕਾਂਡ ਕਰਨੇ ਬੜਾ ਸੌਖਾ ਜਿਹਾ ਕੰਮ ਹੈ, 2-3 ਵੇਲੇ ਧੂਹ ਬੱਤੀ ਕਰ ਲਓ, ਮੂਰਤੀ ਪੂਜਾ ਕਰ ਲਓ, ਅਤੇ ਬਾਕੀ ਸਾਰਾ ਦਿਨ ਝੂਠ ਬੋਲਣੇ। ਮਹਾਰਾਜ ਕਹਿ ਰਿਹਾ, ਕਹਿੰਦੇ ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜ ਸਮਗਲ ਸਮਾਧ, ਮੁੱਖ ਝੂਠ ਵਿਭੋਖਨ ਸਾਰੰਗ, ਅਤੇ ਸਾਰਾ ਦਿਨ ਝੂਠ ਬੋਲੀ ਜਾਣਾ, ਫਿਰ ਇਹ ਸੰਧਿਆ ਪ੍ਰਵਾਨ ਨਹੀਂ ਹੈ। ਉੱਥੇ ਸਤਿਗੁਰੂ ਮਹਾਰਾਜ ਜੀ ਵੀ ਗਏ ਸਨ। ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ, ਸੰਧਿਆ ਪ੍ਰਾਤ ਇਸ਼ਨਾਨ ਕਰਾਹੀ। ਕਹਿੰਦੇ ਸੰਧਿਆ ਦੇ ਵੇਲੇ ਫਿਰ ਇਸ਼ਨਾਨ ਕਰਦੇ ਹੈ। ਉਹ ਜੇਕਰ ਕਹਿੰਦੇ ਹਿਰਦੇ ਵਿੱਚ ਪਰਮਾਤਮਾ ਦੀ ਯਾਦ ਹੀ ਨਹੀਂ ਹੈ, ਪਰਮਾਤਮਾ ਦੀ ਪ੍ਰੀਤੀ ਉਹ ਨਹੀਂ ਨਾ, ਸਤਸੰਗ ਜੀ ਗੁਰਬਾਣੀ ਦਾ ਅਟਲ ਫੈਸਲਾ ਹੈ, ਇਹ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਇਹਦਾ ਮਤਲਬ ਇਹ ਨਹੀਂ ਕਿ ਉਹ ਠੀਕ ਹੈ, ਉਹ ਪੱਥਰ ਪੂਜਾ ਦੀ ਮਨਾਹੀ ਹੈ, ਮਹਾਰਾਜ ਕੀਤੀ ਹੈ। ਮਹਾਰਾਜ ਕਹਿੰਦੇ, ਜੋ ਪਾਥਰ ਕੀ ਪਾਈ ਪਾਏ ਤਾਂ ਕਿ ਘਰ ਅਜਾਈ ਜਾਏ, ਜੋ ਪਾਥਰ ਕੋ ਕਹਿਤੇ ਦੇਵ ਤਾਂ ਕਿ ਬਿਰਤੀ ਹੋਵੇ ਸੇਵ। ਪੱਥਰ ਦੀ ਪੂਜਾ ਨਹੀਂ ਕਰਨੀ, ਉਹਨੂੰ ਵਿਅਰਥ ਕਿਹਾ ਮਹਾਰਾਜ ਨੇ। ਪਰ ਸਤਸੰਗ ਜੀ, ਜੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪੂਜਾ ਕਰਦੇ ਹਾਂ, ਇਹ ਪ੍ਰਵਾਨ ਹੈ।
ਪਰ ਇੱਕ ਗੱਲ ਸ਼ਰਤ ਇਹ ਵੀ ਹੈ ਮਹਾਰਾਜ ਕਹਿ ਰਿਹਾ ਵੀ ਸਿੱਖ ਸੇਵਕ ਪੂਜਣ ਸਭ ਆਵੇ ਹੈ ਆਉਂਦਿਆਂ ਸਾਰੇ ਸਭ ਗਾਵੇ ਹੈ ਹਰ ਹਰ ਉੱਤਮ ਬਾਣੀ ਪਰ ਮਹਾਰਾਜ ਕਹਿੰਦੇ ਗਾਉਂਦੇ ਹੈ ਗਾਉਣੀ ਚਾਹੀਦੀ ਹੈ ਪਰ ਮਹਾਰਾਜ ਕਹਿੰਦੇ ਗਾਵੇ ਆ ਸੁਣਿਆ ਤਿਨਕਾ ਹਰ ਥਾਏ ਪਾਵੇ ਜਿਨ ਸਤਿਗੁਰ ਕੀ ਸਾਗੇ ਆ ਗਿਆ ਸਤ ਸਤ ਕਰ ਮਾਨੀ ਜੇ ਤਾਂ ਅਸੀਂ ਗੁਰੂ ਦੀ ਗੱਲ ਮੰਨ ਲਈ ਹੈ ਨਾ ਫਿਰ ਤਾਂ ਪ੍ਰਵਾਨ ਹੈ ਨਹੀਂ ਤਾਂ ਫਿਰ ਮਹਾਰਾਜ ਕਹਿੰਦੇ ਸੀਸ ਨਵਾਇਆ ਕਿਆ ਥੀ ਹੈ ਜੇ ਹਿਰਦੇ ਕੁਸਦਾ ਜਾਏ ਮੱਥਾ ਤਾਂ ਟੇਕਣਾ ਹੈ ਨਾ ਪਰ ਜੇ ਮੱਥਾ ਟੇਕ ਕੇ ਵੀ ਸਾਡਾ ਜੇ ਹਿਰਦੇ ਕੁਸਦਾ ਜਾਏ ਜੇ ਹਿਰਦਾ ਸਤਿਗੁਰੂ ਦੀ ਸਿੱਖਿਆ ਤੋਂ ਅਸੀਂ ਉਲਟ ਜਾ ਰਹੇ ਹਾਂ ਉਹ ਤਾਂ ਨਹੀਂ ਪ੍ਰਮਾਣ ਹੋ ਸਕਦਾ ਉਹ ਤਾਂ ਫਿਰ ਉਹ ਕਹਿੰਦਾ ਅਪਰਾਧੀ ਦੂਣਾ ਨੇ ਵੈ ਜੋ ਹੰਤਾ ਮਿਰਗਾਏ ਸੋ ਕਹਿਣ ਤੋਂ ਭਾਵ ਕੋਈ ਵੀ ਚਾਹੇ ਉਹ ਸਤਸੰਗ ਜੀ ਕਰਮ ਕਰਦਾ ਜੇ ਤਾਂ ਅੰਦਰ ਪਰਮਾਤਮਾ ਦੀ ਪ੍ਰੀਤੀ ਹੈ ਨਾ ਵਾਹਿਗੁਰੂ ਦੀ ਯਾਦ ਵਸੀ ਅੰਦਰ ਫਿਰ ਤਾਂ ਪ੍ਰਵਾਨ ਹੈ ਨਹੀਂ ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾ ਤੂੰ ਆਵੇ ਬਸ ਬਹੁਤ ਕਢਾਵਣੇ ਕੋਈ ਕਢਾ ਕਢਾ ਕੇ ਨਾ ਪਾਓ ਕਿ ਬੜਾ ਹੀ ਦੀਨ ਹੋ ਕਰਕੇ ਐਂ ਬੇਨਤੀਆਂ ਕਰੇ ਨਾ ਤੂੰ ਆਵੇ ਬਸ ਬਹੁਤ ਕਢਾਵਣੇ ਨਾ ਤੂੰ ਆਵੇ ਬਸ ਵੇਦ ਪੜਾਵਣੇ ਕੋਈ ਚਾਰੇ ਵੇਦ ਪੜ ਲਵੇ ਅੱਗੇ ਪੜਾਉਂਦਾ ਰਹੇ ਨਹੀਂ ਬਸ ਆਉਂਦਾ ਨਾ ਤੂੰ ਆਵੇ ਬਸ ਤੀਰਥ ਨਹਾਈਏ ਕੋਈ ਤੀਰਥਾਂ ਤੇ ਭਰਮਣ ਕਰਦਾ ਫਿਰੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਚਾਵੋਲਿਆਂ ਦੀ ਬਾਣੀ ਵਿੱਚ ਉਚਾਰਨ ਕਰਦੇ ਆ ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਮਹਾਰਾਜ ਉਚਾਰਨ ਕਰਦੇ ਹਨ ਕਿ ਜਿਹੜੇ ਸੱਤ ਸਮੁੰਦਰ ਨੇ ਨੌ ਖੰਡ ਹਨ ਸਾਰੀ ਧਰਤੀ ਹੈ ਕੋਈ ਇਹਦਾ ਭਰਮਣ ਕਰ ਲਵੇ ਸਾਰੀ ਧਰਤੀ ਦੇ ਘੁੰਮ ਲਵੇ ਸੱਤੇ ਸਮੁੰਦਰਾਂ ਤੇ ਇਸ਼ਨਾਨ ਕਰ ਲਵੇ ਨਵਖੰਡ ਵਸਦਾ ਪਰਮ ਸਾਗਰ ਮੇਰ ਉਦਿਆਨਵਨ ਨਵਖੰਡ ਵਸਦਾ ਭਰਮ ਮੂਸਨ ਨਿਮਕ ਪ੍ਰੇਮ ਪਰ ਗਨੋ ਇੱਕ ਕਰ ਕਰਮ ਸਾਗਰ ਕਹਿੰਦੇ ਸਮੁੰਦਰਾਂ ਨੂੰ ਸੱਤੇ ਸਮੁੰਦਰਾਂ ਤੇ ਚਲਾ ਜਾਵੇ ਸਾਗਰ ਮੇਰ ਸਮੇਰ ਪਰਬਤ ਤੇ ਚਲਾ ਜਾਵੇ ਉਦਿਆਨ ਜੰਗਲਾਂ ਚਲਾ ਜਾਵੇ ਬਨਾਂ ਚਲਾ ਜਾਵੇ ਨਵਖੰਡ ਨੌ ਖੰਡਾਂ ਦੀ ਸਾਰੀ ਯਾਤਰਾ ਕਰ ਲਵੇ ਵਸਦਾ ਧਰਤੀ ਦਾ ਭਰਮਣ ਕਰ ਲਵੇ ਭਰਮ ਮਰ ਮੂਸਨ ਨਿਮਕ ਪ੍ਰੇਮ ਪਰ ਗਨੋ ਇੱਕ ਕਰ ਕਰਮ ਜੇ ਕਹਿੰਦੇ ਕੋਈ ਪ੍ਰੇਮ ਦੇ ਨਾਲ ਪਰਮਾਤਮਾ ਨੂੰ ਯਾਦ ਕਰ ਰਿਹਾ ਕਹਿੰਦੇ ਇਹ ਸਾਰਾ ਉਹਦੇ ਇੱਕ ਕਦਮ ਦੇ ਬਰਾਬਰ ਨਹੀਂ ਆ ਸਕਦਾ ਇਸ ਲਈ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭਾਈ ਜਿਹੜਾ ਇਸ ਤਰ੍ਹਾਂ ਦੇ ਕਰਮ ਕਾਂਡ ਕਿਸੇ ਲੇਖੇ ਵਿੱਚ ਨਹੀਂ ਕਹਿੰਦੇ ਸੰਧਿਆ ਪ੍ਰਾਤ ਇਸ਼ਨਾਨ ਕਰਾਈ ਜੋ ਦਾਦਰ ਪਏ ਪਾਣੀ ਮਾਹੀ ਕਹਿੰਦੇ ਇਸ਼ਨਾਨ ਵੀ ਕਰਦੇ ਆ ਕਹਿੰਦੇ ਉਦੋਂ ਉਹ ਗੱਲ ਹੋ ਗਈ ਜਿਵੇਂ ਡੱਡੂ ਜਿਹੜਾ ਨਾ ਦਾਦਰ ਡੱਡੂ ਨੂੰ ਕਹਿੰਦੇ ਆ ਉਹ ਪਾਣੀ ਵਿੱਚ ਹੀ ਰਹਿੰਦਾ ਹੈ ਡੱਡੂ ਪਾਣੀ ਵਿੱਚ ਰਹਿੰਦਾ ਹੈ ਉਹਨੂੰ ਕੋਈ ਲਾਭ ਨਹੀਂ ਹੈ ਸਗੋਂ ਗੁਰਬਾਣੀ ਵਿੱਚ ਇਹ ਵੀ ਪ੍ਰਮਾਣ ਹੁੰਦਾ ਹੈ ਸਰੋਵਰ ਦੇ ਵਿੱਚ ਕਮਲ ਦਾ ਫੁੱਲ ਖਿੜਿਆ ਹੁੰਦਾ ਹੈ ਉਹ ਕਮਲ ਦੇ ਫੁੱਲ ਦੇ ਜੋ ਸੁਗੰਧੀ ਹੁੰਦੀ ਹੈ ਜਿਹੜਾ ਡੱਡੂ ਹੈ ਨਾ ਉਹ ਪਾਣੀ ਵਿੱਚ ਰਹਿ ਰਿਹਾ ਕਮਲ ਦੀਆਂ ਜੜ੍ਹਾਂ ਵਿੱਚ ਰਹਿ ਰਿਹਾ ਪਰ ਉਹ ਸੁਗੰਧ ਹੀ ਨਹੀਂ ਲੈ ਸਕਦਾ ਦਾਦਰ ਤੂੰ ਕਹੂ ਨਾ ਜਾਨਸ ਪਖ ਸਵਾਲ ਅੰਮ੍ਰਿਤ ਨਾ ਲੱਗ ਸਰੇ ਉਹ ਸਵਾਲ ਜਾਲਾ ਹੀ ਖਾਂਦਾ ਅੰਦਰੋਂ ਜਾਲਾ ਖਾਂਦਾ ਸੁਗੰਧੀ ਹੀ ਨਹੀਂ ਪਰ ਜਿਹੜਾ ਭੌਰਾ ਹੈ ਨਾ ਉਹ ਦੂਰੋਂ ਆ ਕੇ ਸੁਗੰਧੀ ਲੈ ਜਾਂਦਾ ਸੋ ਮਹਾਰਾਜ ਕਹਿੰਦੇ ਸੰਧਿਆ ਪ੍ਰਾਤ ਇਸ਼ਨਾਨ ਕਰਾਈ ਜੋ ਦਾਦਰ ਪਏ ਪਾਣੀ ਮਾਹੀ ਜੋ ਪੈ ਰਾਮ ਨਾਮ ਰਤਨਾਈ ਤੇ ਸਭ ਧਰਮ ਰਾਏ ਕੇ ਜਾਈ ਜੇ ਕਹਿੰਦੇ ਪਰਮਾਤਮਾ ਜੋ ਪੈ ਰਾਮ ਨਾਮ ਰਤਨਾਈ ਰਤਨ ਪ੍ਰੇਮ ਦੇ ਹੀ ਹੈ ਜੇ ਕਹਿੰਦੇ ਪਰਮਾਤਮਾ ਦਾ ਪ੍ਰੇਮ ਨਹੀਂ ਨਾ ਹਿਰਦੇ ਦੇ ਵਿੱਚ ਹੈਗਾ ਤੇ ਸਭ ਧਰਮ ਰਾਏ ਕੇ ਜਾਈ ਕਹਿੰਦੇ ਸਾਰਾ ਤੇਰਾ ਕੀਤਾ ਹੋਇਆ ਇਹ ਧਰਮ ਰਾਜ ਜਾਏਗਾ ਕਿਸੇ ਲੇਖੇ ਵਿੱਚ ਨਹੀਂ ਪੈਣਾ ਕਾਇਆ ਰੂਪ ਬਹੁ ਰੂਪ ਰਚਾਏ ਕਾਇਆ ਰਤ ਬਹੁ ਰੂਪ ਰਚਾਹੀ ਤਿਨਕੋ ਦਇਆ ਸੁਪਨੇ ਵੀ ਨਾਹੀ ਜਿਹੜਾ ਬੰਦਾ ਸਾਰਾ ਦਿਨੇ ਪੱਥਰਾਂ ਦੀ ਪੂਜਾ ਕਰਨ ਵਾਲਾ ਉਹਦਾ ਮਨ ਵੀ ਪੱਥਰਾਂ ਵਰਗਾ ਹੋ ਜਾਂਦਾ ਹੈ ਉਹ ਆਪਾਂ ਵੇਖ ਰਹੇ ਹਾਂ ਇਹ ਪੱਥਰਾਂ ਦੀ ਪੂਜਾ ਕਰਨ ਵਾਲੇ ਕੀ ਕੁਝ ਕਰਦੇ ਹੈ ਇਸੇ ਕਰਕੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਇਤਿਹਾਸ ਵਿੱਚ ਇਹ ਬਚਨ ਆਉਂਦੇ ਹੈ ਤੇ ਮਹਾਰਾਜ ਕਹਿੰਦੇ ਜਿਹੜੇ ਨਾ ਵੀ ਜਿਹੜੇ ਹੈਗੇ ਨੇ ਪਹਾੜੀ ਹੈ ਨਾ ਇਹ ਬਚਨ ਆਉਂਦਾ ਇਤਿਹਾਸ ਵਿੱਚ ਤੇ ਮਹਾਰਾਜ ਕਹਿੰਦੇ ਇਹਨਾਂ ਦਾ ਵਸਾਹ ਨਾ ਕਰਿਓ
ਇਹ ਪੱਥਰਾਂ ਵਰਗੀ ਹੋ ਜਾਂਦੇ ਆ। ਕਿਉਂ? ਗੁਰਬਾਣੀ ਵੀ ਇਹ ਗੱਲ ਕਹਿ ਰਹੀ ਹੈ, ਜੈਸਾ ਸੇਵੈ ਤੈਸੋ ਹੋਵੇ। ਜਿਸ ਕਰਕੇ ਕਹਿੰਦੇ ਜਿਹੜੇ ਮਰ ਕਹਿੰਦੇ ਕਾਇਆ ਰੂਪ ਬਹੁ ਰੱਦ ਰਚਾਹੀ ਤਿਨਕੋ ਦਇਆ ਸੁਪਨੇ ਵੀ ਨਾਹੀ। ਜਿਹਦਾ ਮਨ ਕਠੋਰ ਹੈ, ਪੱਥਰ ਪੂਜਣ ਵਾਲਾ, ਕਿ ਉਹਨੂੰ ਸੁਪਨੇ, ਜਿਹੜਾ ਉਹ ਦਿਨ ਵਿੱਚ ਕਰਮ ਕਰ ਰਿਹਾ ਤੇ ਰਾਤ ਨੂੰ ਉਹ ਵੀ ਸੁਪਨੇ ਵੀ ਇਹੋ ਜਿਹੇ ਆਉਣਗੇ ਉਸ ਨੂੰ, ਮਹਾਰਾਜ ਕਹਿੰਦੇ। ਫਿਰ ਮਹਾਰਾਜ ਕਹਿੰਦੇ ਹਨ, ਕਹਿੰਦੇ ਚਰਨ ਚਾਰ ਕਰਹਿ ਬਹੁ ਆਗਰ, ਸਾਧੂ ਸੰਗ ਸੁਖ ਪਾਵੈ ਕਲ ਸਾਗਰ। ਕਹਿੰਦੇ ਐਸੇ ਲੋਕਾਂ ਨੂੰ ਤਾਂ ਚਾਰ ਪੈਰਾਂ ਵਾਲੇ ਪਸ਼ੂ ਕਹਿੰਦੇ, ਐਸੇ ਰੱਬ ਦੇ ਪਿਆਰੇ। ਗੁਰਾਣੀ ਵੀ ਤਾਂ ਕਹਿ ਰਹੀ ਹੈ, ਕਰਤੂਤ ਪਸ਼ੂ ਕੀ ਮਾਨ ਸਜਾਤ। ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿ ਰਹੇ, ਭਗਤ ਕਬੀਰ ਜੀ ਕਹਿ ਰਹੇ, ਚਾਰ ਚਰਨ ਕਹਿ ਬਹੁ ਆਗਰ। ਕਹਿੰਦੇ ਰੱਬ ਦੇ ਪਿਆਰੇ, ਕਹਿੰਦੇ ਇਹਦੇ ਪਸ਼ੂ ਕਹਿੰਦੇ ਉਹਨਾਂ ਨੂੰ, ਜਿਹੜੇ ਪਰਮਾਤਮਾ ਦੇ ਨਾਲ ਪ੍ਰੀਤੀ ਨਹੀਂ ਪਾਉਂਦੇ, ਕਰਮ ਕਾਂਡੇ ਕਰਦੇ ਹੈ। ਤੇ ਇਸ ਕਰਕੇ ਕਹੋ ਕਬੀਰ ਬਹੁ ਕਾਹੇ ਕਰੀ ਜੈ। ਕਹਿੰਦੇ ਬਾਹਲੀਆਂ ਗੱਲਾਂ ਕੀ ਕਰੀਏ। ਕਹਿੰਦੇ ਸਿਰਫ ਇੱਕੋ ਹੀ ਗੱਲ ਹੈ, ਸਰਬਸ ਸੋਡ ਮਹਾਰਸ ਪੀਜੈ। ਇਹ ਸਾਰੀਆਂ ਕਹਿੰਦੇ ਛੱਡ ਕੇ ਗੱਲਾਂ ਬਾਤਾਂ, ਇੱਕ ਪਰਮਾਤਮਾ ਦਾ ਨਾਮ ਰਸ ਪੀ ਲਓ। ਸਤਿਗੁਰੂ ਮਹਾਰਾਜ ਵੀ ਕਹਿ ਰਹੇ ਹੈ, ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਇਹ ਢੰਗ ਹੈ ਸਾਧਸੰਗ ਜੀ ਪਰਮਾਤਮਾ ਦੀ ਪ੍ਰਾਪਤੀ ਦਾ, ਵਾਹਿਗੁਰੂ ਨੂੰ ਮਿਲਣ ਦਾ। ਇਹ ਤਰੀਕਾ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੱਸ ਰਹੇ ਨੇ। ਪਰ ਕੰਮ ਬੜਾ ਸੌਖਾ ਹੈ ਜਿਹੜੇ ਇਸ ਤਰ੍ਹਾਂ ਸਾਧਸੰਗ ਜੀ ਪੱਥਰਾਂ ਦੀ ਪੂਜਾ ਕਰਦੇ ਹੈ। ਸਮਝ ਲਓ, ਫਰਜ਼ ਕਰੋ ਜਿਹੜੀ ਤਿੱਖੀ ਤਲਵਾਰ ਹੋਵੇ ਨਾ, ਫੌਲਾਦੀ ਤਲਵਾਰ ਬਹੁਤ ਜ਼ਿਆਦਾ ਤਿੱਖੀ ਹੋਵੇ ਨਾ, ਉਹ ਤਲਵਾਰ ਨੂੰ, ਕਿਰਪਾਨ ਨੂੰ ਆਪਾਂ ਮਿਆਂ ਤੋਂ ਬਾਹਰ ਕੱਢ ਲਈਏ, ਮਿਆਂ ਤੋਂ ਬਾਹਰ ਕੱਢ ਕੇ ਉਹਨੂੰ ਹੱਥ 'ਚ ਫੜਨਾ ਪੈ ਜਾਵੇ ਨਾ, ਮੁੱਠੇ ਤੋਂ ਨਹੀਂ, ਜਿਹੜੀ ਧਾਰ ਹੈ ਉਹ ਧਾਰ ਨੂੰ ਕਿਤੇ ਹੱਥ ਵਿੱਚ ਫੜਨਾ ਪੈ ਜਾਵੇ, ਬਹੁਤ ਹੀ ਸਾਵਧਾਨ ਹੋਣਾ ਪੈਂਦਾ, ਨਹੀਂ ਤਾਂ ਹੱਥ ਵੱਢ ਦੇਗੀ ਉਹ। ਉਸੇ ਤਲਵਾਰ ਦੀ ਆਪਾਂ ਫੋਟੋ ਖਿੱਚ ਲਈਏ, ਫੋਟੋ ਖਿੱਚ ਕੇ ਉਹਨੂੰ ਮਰਜ਼ੀ 'ਚ ਜੇਬ 'ਚ ਪਾ ਲਓ, ਚੱਕੀ ਫਿਰ ਉਹਦਾ ਕੋਈ ਨੁਕਸਾਨ ਨਹੀਂ, ਕੋਈ ਖਤਰਾ ਹੀ ਨਹੀਂ ਹੈਗਾ। ਇਸੇ ਤਰ੍ਹਾਂ ਹੀ ਜਿਹੜੇ ਇਸ ਤਰ੍ਹਾਂ ਇਸ਼ਨਾਨ ਆਦਿ, ਸੰਧਿਆ ਤਰਪਣ ਕਰਤਰੀ ਆਦਿ ਕਰਦੇ ਹਨ, ਪੱਥਰ ਪੂਜਾ ਕਰਦੇ ਨੇ, ਸਮਝੋ ਉਹਨਾਂ ਰੱਬ ਨੂੰ ਜੇਬ 'ਚ ਪਾ ਰਹੇ, ਪੱਥਰ ਪੂਜਾ ਕਰ ਰਹੇ ਹੈ। ਕਿਤੇ ਮਰਜ਼ੀ ਚੁੱਕ ਕੇ ਲੈ ਜਾਓ, ਕਿਤੇ ਮਰਜ਼ੀ ਉਹਨੂੰ ਧਰ ਲਓ। ਰੱਬ ਸਾਡੇ ਹੱਥ 'ਚ ਨਹੀਂ ਆ ਸਕਦਾ, ਅਸੀਂ ਰੱਬ ਦੇ ਹੱਥ ਵਿੱਚ ਹਾਂ, ਅਸੀਂ ਉਹਦੇ ਹੱਥ ਵਿੱਚ ਹਾਂ। ਸਾਡਾ ਸਾਰੇ ਭਜੇ ਮੱਛੀ ਪਾਣੀ 'ਚ ਹੈ ਨਾ, ਜੇ ਪਾਣੀ 'ਚ ਮੱਛੀ ਰਹਿੰਦੀ ਹੋਈ ਕਹੇ ਵੀ ਪਾਣੀ ਕਿੱਥੇ ਹੈ, ਸਮੁੰਦਰ ਕਿੱਥੇ ਹੈ, ਉਹਦੀ ਅਗਿਆਨ 'ਤੇ ਹੀ ਹੈ। ਅਸੀਂ ਵੀ ਸੋਚੀਏ ਵੀ ਰੱਬ ਕਿੱਥੇ ਹੈ, ਸਾਡੀ ਅਗਿਆਨ 'ਤੇ, ਅਸੀਂ ਉਹਦੇ ਹੱਥ ਵਿੱਚ ਹਰ ਵੇਲੇ। ਕਹਿ ਰਵਦਾਸ ਹੱਥ ਪੈ ਨੇੜੇ ਸਹਿਜੇ ਹੋਏ, ਸੋ ਹੱਥਾਂ ਪੈਰਾਂ ਨਾਲ ਵੀ ਨੇੜੇ। ਸਾਡੇ ਸਰੀਰ 'ਚ ਕਿਤੇ ਵੀ ਕੋਈ ਦਰਦ ਹੁੰਦਾ ਹੋਵੇ ਨਾ, ਕਿਤੇ ਪੀੜ ਹੁੰਦੀ ਹੋਵੇ, ਉੱਥੇ ਆਪਣਾ ਹੱਥ ਚਲਾ ਜਾਂਦਾ ਹੈ, ਹੱਥ ਨੇੜੇ ਹੈ। ਪਰ ਕਹਿ ਰਵਦਾਸ ਹੱਥ ਪੈ ਨੇੜੇ ਸਹਿਜੇ ਹੋਏ ਸੀ ਹੋਏ। ਸੋ ਪਰਮਾਤਮਾ ਦੇ ਅਸੀਂ ਹੱਥ ਵਿੱਚ ਹਾਂ ਹਰ ਵੇਲੇ। ਪਰ ਇਹ ਪੱਥਰ ਪੂਜਣ ਵਾਲੇ ਮੂਰਤੀ ਨੂੰ ਚੁੱਕ ਕੇ ਕਦੇ ਇੱਧਰ ਲੈ ਜਾਂਦੇ, ਕਦੇ ਉੱਧਰ ਲੈ ਜਾਂਦੇ ਹੈ, ਪਰ ਮਿਲਦਾ ਕੁਝ ਨਹੀਂ। ਸੌਖੀ ਜੀ ਗੱਲ ਸਮਝ ਲਈਏ, 10 ਸਾਲ, 20 ਸਾਲ, 50 ਸਾਲ, 100 ਸਾਲ ਜੋ ਆਪਾਂ ਕਰਮ ਕਰੀ ਜਾ ਰਹੇ ਹਾਂ, ਜੇ ਕੋਈ ਮਨ ਵਿੱਚ ਤਬਦੀਲੀ ਉਹ ਨਹੀਂ ਆਈ, ਜੇ ਅੰਦਰੋਂ ਪਰਮਾਤਮਾ ਦੇ ਨਾਮ ਦਾ ਰਸ ਹੀ ਨਹੀਂ ਆਇਆ, ਮਨ ਢਲਿਆ ਹੀ ਨਹੀਂ, ਦਇਆ ਹੀ ਨਹੀਂ ਆਈ, ਤੇ ਮਹਾਰਥ ਜੇ ਪਾਸੇ ਕਹਿੰਦੇ ਅਨਕ ਜਤਨ ਕਰ ਆਤਮ ਨਹੀਂ ਦਰਵੇ। ਆਤਮ ਸਾਡਾ ਮਨ ਪਸੀਜੇ ਹੀ ਨਹੀਂ, ਪਰਮਾਤਮਾ ਦੇ ਭਰੋਸੇ ਨਹੀਂ ਆ ਰਿਹਾ। ਤੋ ਮਹਾਰਾਜ ਕਹਿੰਦੇ ਹੱਥ ਅਰਗੇ ਕੋ ਕੈਸੇ ਗਵਾਏ, ਕਹਿੰਦੇ ਪਰਮਾਤਮਾ ਦੇ ਦਰ ਤੇ ਕਿਵੇਂ ਜਾਏਗਾ। ਸੋ ਮਹਾਰਾਜ ਕਹਿੰਦੇ ਇੱਕੋ ਹੀ ਕਰਮ ਹੈ, ਇੱਕੋ ਹੀ ਕਾਰਜ ਕਰਨ ਵਾਲਾ ਹੈ ਜਿਹਦੇ ਨਾਲ ਪਰਮਾਤਮਾ ਵਸ ਆ ਜਾਂਦਾ। ਮਹਾਰਾਜ ਕਹਿੰਦੇ ਨਾ ਤੂੰ ਆਵੇ ਵਸ ਬਹੁਤ ਕਢਾਵਣੇ, ਨਾ ਤੂੰ ਆਵੇ ਵਸ ਵੇਦ ਪੜਾਵਣੇ, ਨਾ ਤੂੰ ਆਵੇ ਵਸ ਤੀਰਥ ਨਹਾਈਐ, ਨਾ ਤੂੰ ਆਵੇ ਵਸ ਧਰਤੀ ਧਾਈਐ, ਧਰਤੀ ਦਾ ਭ੍ਰਮਣ ਕਰਨ ਵਾਲਾ ਵੀ ਵਸ ਆਉਂਦਾ, ਨਾ ਤੂੰ ਆਵੇ ਵਸ ਕਿਤੇ ਸਿਆਣਪ, ਕਿਤੇ ਸਿਆਣਪ ਨਾਲ ਨਹੀਂ ਵਸ ਆਉਂਦਾ, ਨਾ ਤੂੰ ਆਵੇ ਵਸ ਬਹੁਤਾ ਦਾਨ ਦੇ, ਕੋਈ ਦਾਨ ਕਰਨ ਲੱਗ ਜਾਵੇ ਨਾ ਤਾਂ ਵੀ ਨਹੀਂ ਵਸ ਆਉਂਦਾ ਉਹ। ਫਿਰ ਮਹਾਰਾਜ ਕਹਿੰਦੇ ਸਭ ਕੋ ਤੇਰੇ ਵਸ ਅਗਮ ਅਗੋਚਰਾ, ਕਹਿੰਦੇ ਸਾਰੀ ਸ੍ਰਿਸ਼ਟੀ ਤੇਰੇ ਵਸ ਵਿੱਚ ਹੈ, ਪਰ ਤੂੰ ਕਿਹਦੇ ਵਸ ਹੈ? ਤੂੰ ਭਗਤਾਂ ਕੈ ਵਸ, ਭਗਤਾਂ ਤਾਣ ਤੇਰਾ। ਕਹਿੰਦੇ ਤੂੰ ਰੱਬ ਦੇ ਪਿਆਰਿਆਂ ਦੇ ਵਸ ਹੈ,
ਕਿਉਂਕਿ ਉਹ ਤੇਰੇ ਭਰੋਸੇ ਤੇ ਹੋ ਜਾਂਦੇ ਆ, ਉਹ ਤੈਨੂੰ ਪ੍ਰੇਮ ਕਰਦੇ ਨੇ। ਸਾਚ ਕਹੋ ਸੋ ਲਿਓ ਸਬਹਿਜ ਨੇ ਪ੍ਰੇਮ ਕੀਓ ਤਿਨਹੀਂ ਪ੍ਰਭ ਪਾਇਓ। ਸੋ ਇਸ ਕਰਕੇ ਪਰਮਾਤਮਾ ਦਾ ਜਸ ਕਰਨਾ, ਉਹਦੀ ਕੀਰਤੀ ਕਰਨੀ, ਇਹੀ ਪ੍ਰਵਾਨ ਹੈ, ਇਹੀ ਸਾਨੂੰ ਪਰਮਾਤਮਾ ਦੇ ਦਰ ਤੇ ਲੈ ਕੇ ਜਾਂਦੀ ਹੈ। ਮਹਾਰਾਜ ਤੂੰ ਸੱਚਾ ਸਾਹਿਬ ਸਿਫਤ ਸਵਾਲਿਓ, ਜਿਨ ਕੀਤੀ ਸੋ ਪਾਰ ਪਾਇਆ। ਤੂੰ ਸੱਚਾ ਮਾਰਕ ਹੈ, ਤੇਰੀ ਵਡਿਆਈ ਸੱਚੀ ਹੈ, ਜਿਨ੍ਹਾਂ ਨੇ ਤੇਰੀ ਵਡਿਆਈ ਕਰੀ ਹੈ, ਜਸ ਕਰਿਆ, ਸੋ ਪਾਰ ਲੰਘ ਗਏ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਅਨਕਵਾਰ ਬੰਧਨ ਸੰਤਨ ਊਹਾਂ ਚਰਨ ਗੋਬਿੰਦ ਜੀ ਕੇ ਵਸਨਾ। ਤੇ ਮਹਾਰਾਜ ਕਹਿੰਦੇ ਅਨਕ ਭਾਂਤ ਕਰ ਦੁਆਰ ਨਾ ਪਾਵੋ, ਬੜੇ ਤਰੀਕੇ ਵਰਤੇ, ਪਰ ਕਹਿੰਦੇ ਹੋਏ ਕਿਰਪਾਲਤਾ ਸਾਧ ਸੰਗ ਪਾਵੋ। ਕੋਟ ਕਰਮ ਕਰ ਦੇਹ ਨਾ ਸੋਧਾ, ਸਾਧ ਸੰਗ ਮਹਿ ਮਨ ਪ੍ਰਬੋਧਾ। ਕਰੋੜੇ ਕਰਮ ਕਰ ਲਓ, ਇੱਕ ਨੀ ਕਰੋੜ ਕਰਮ ਕਰ ਦੇਹ ਮੈਂ ਮਨ ਨੀ ਮੰਨਦਾ ਹੈਗਾ। ਸਾਧ ਸੰਗ ਮਹਿ ਮਨ ਪ੍ਰਬੋਧਾ, ਜਿਹੜੀ ਆ ਸਾਧ ਸੰਗਤ ਹੈ, ਗੁਰੂ ਸ਼ਬਦ ਵੀ ਵਿਚਾਰ ਹੈ, ਇੱਥੇ ਮਨ ਮੰਨ ਜਾਂਦਾ, ਮਨ ਮਾਨਿਆ ਤਾਂ ਹਰ ਜਾਂਦੇ ਆ। ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਗੁਰਸਿੱਖੋ, ਸੰਧਿਆ ਉਹੀ ਪ੍ਰਮਾਣ ਹੈ, ਚਾਹੇ ਅੰਮ੍ਰਿਤ ਵੇਲੇ ਕਰੋ, ਦੁਪਹਿਰ ਵੇਲੇ, ਚਾਹੇ ਸ਼ਾਮ ਨੂੰ, ਜਿਹਦੇ ਵਿੱਚ ਕਿ ਮਹਾਰਾਜ ਕਹਿੰਦੇ ਆ ਜਿੱਤ ਹਰ ਪ੍ਰਭ ਮੇਰਾ ਚਿੱਤ ਆਵੇ, ਜਿੱਤ ਕਹਿੰਦੇ ਪਰਮਾਤਮਾ ਚਿੱਤ ਆ ਜਾਵੇ। ਜਦੋਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਾਂਸੀ ਵਿੱਚ ਗਏ ਹਨ, ਉਸ ਵੇਲੇ ਉੱਥੇ ਗੋਪਾਲ ਦੱਤ ਬ੍ਰਾਹਮਣ ਉਹਨਾਂ ਦਾ ਮੁਖੀ ਸੀ, ਤੇ ਮਹਾਰਾਜ ਨੂੰ ਕਹਿੰਦਾ ਮੇਰੇ ਨਾਲ ਸ਼ਾਸਤਰਾਰਥ ਕਰੋ, ਭਾਵ ਕਿ ਮੇਰੇ ਨਾਲ ਵਿਚਾਰ ਚਰਚਾ ਕਰੋ। ਤੇ ਉਹ ਪੁੱਛਦਾ ਹੈ ਕਿ ਸ਼ਾਸਤਰ ਅਧੀਤਮ, ਤੁਸੀਂ ਕਿਹੜੇ ਸ਼ਾਸਤਰ ਪੜ੍ਹੇ ਹੈ? ਤੇ ਮਹਾਰਾਜ ਕਹਿੰਦੇ ਤੈਂ ਕੀ ਲੈਣਾ, ਨਾ ਹਟਿਆ। ਤੇ ਵੈਸੇ ਤਾਂ ਸਤਿਗੁਰੂ ਮਹਾਰਾਜ ਜੀ ਉਹਨਾਂ ਦਾ ਭਲਾ ਕਰਨ ਵਾਸਤੇ ਗਏ ਸੀ, ਤੇ ਮਹਾਰਾਜ ਉਹਨਾਂ ਨੂੰ ਇਹ ਭਰਮ ਜਾਲ ਚੋਂ ਕੱਢਣ ਵਾਸਤੇ ਗਏ ਸੀ। ਉੱਥੇ ਇਤਿਹਾਸ ਲਿਖਦਾ, ਉੱਥੇ ਗੁਰੂ ਕਾ ਸਥਾਨ ਵੀ ਬਣਿਆ, ਕਿ ਮਹਾਰਾਜ ਕਹਿੰਦੇ ਭਾਈ ਉੱਥੇ ਇੱਕ ਕੁੱਤਾ ਸੀ ਮਰਿਆ ਹੋਇਆ, ਤੇ ਮਹਾਰਾਜ ਕਹਿੰਦੇ ਜੇ ਤੇ ਸੁਣੀ ਨਹੀਂ ਨਾ ਸਰਦਾ ਤਾਂ ਤੁਹਾਡਾ ਇਹ ਗੁਰ ਭਾਈ ਹੈ, ਕੁੱਤਾ ਸੀ ਮਰਿਆ ਹੋਇਆ, ਤਾਜੀ ਮਰਿਆ ਸੀ। ਕਹਿੰਦੇ ਹਾਰੇ ਕਹਿੰਦੇ ਇਹਦੇ ਕੋਲੋਂ ਮਹਾਰਾਜ ਕਹਿੰਦੇ ਤੁਸੀਂ ਪੁੱਛ ਲਓ ਕੀ ਪੁੱਛਣਾ, ਸਵਾਲ ਜਵਾਬ ਕਰ ਲਓ। ਉਹ ਬੜਾ ਹੈਰਾਨ, ਬੜੀ ਉਹਦੀ ਇਨਸਲਟ ਹੋਈ, ਬੇਇੱਜ਼ਤੀ ਹੋਈ, ਵੀ ਸਾਨੂੰ ਕੁੱਤਾ ਸਾਡਾ ਗੁਰ ਭਾਈ ਕਹਿ ਦਿੱਤਾ। ਮਹਾਰਾਜ ਕਹਿੰਦੇ ਸੱਚ ਹੈ, ਜੇ ਯਕੀਨ ਨਹੀਂ ਤਾਂ ਵੇਖ ਲੈ। ਕਹਿੰਦੇ ਭਾਈ ਮਰਦਾਨਿਆ, ਸਤਨਾਮ ਕਹਿ ਕੇ, ਮੂਲ ਮੰਤਰ ਪੜ੍ਹ ਕੇ, ਜਲ ਦਾ ਛਿੱਟਾ ਮਾਰ, ਉਹਦੀ ਰੂਹ ਪ੍ਰਗਟ ਹੋ ਗਈ। ਉਹ ਕਹਿਣ ਲੱਗਾ ਮੈਂ ਤੇਰਾ ਦਾਦਾ ਹਾਂ, ਬਿਸ਼ਨ ਦੱਤ ਮੇਰਾ ਨਾਂ ਸੀ। ਬੜਾ ਹੈਰਾਨ ਹੋਇਆ, ਕਹਿੰਦਾ ਤੂੰ ਕੁੱਤਾ ਬਣਿਆ, ਤੂੰ ਤਾਂ ਸਾਰੇ ਕਰਮ ਕਰਦਾ ਸੀ। ਜੋ ਮਹਾਰਾਜ ਉੱਥੇ ਸਲੋਕ ਉਚਾਰਨ ਕੀਤਾ, ਪੜ ਪੁਸਤਕ ਸੰਧਿਆ ਬਾਦੰ ਸਿਲ ਪੂਜਸ ਸਿਲ ਪੱਤਰ ਨੂੰ ਹੈ। ਕਹਿੰਦੇ ਸਿਲ ਪੂਜਸ ਬਗਲ ਸਮਾਧੰ, ਤੇ ਬਗਲਿਆਂ ਵਾਲੀਆਂ ਸਮਾਧੀਆਂ ਲਾਉਣੀਆਂ, ਪੱਥਰਾਂ ਦੀ ਪੂਜਾ ਕਰਨੀ, ਮੁੱਖ ਝੂਟ ਵਿਭੋਕਣ ਸਾਰੰ ਤ੍ਰਹਿਕਾਲ ਪਾਲ ਵਿਚਾਰੰ। ਮਹਾਰਾਜ ਕਹਿੰਦੇ ਤਿੰਨ ਸੰਜੜੀ ਪਦਿਆਂ ਵਾਲੀ ਗਾਇਤਰੀ ਪੜ੍ਹਦੇ ਹੋ, ਇਹਦੀ ਵਿਚਾਰ ਵੀ ਕਰਦੇ ਹੋ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਜਾਣਸ ਬ੍ਰਹਮ ਕਰਮ ਸਭ ਫੋਕਟ ਨਿਹਚੋ ਕਰਮ, ਕਹਿੰਦੇ ਜਿਹਨੇ ਪਰਮਾਤਮਾ ਨੂੰ ਜਾਣ ਲਿਆ ਸਾਰੇ ਕਰਮ ਜਿਹੜੇ ਫੋਕਟ ਬੇਅਰਥ ਨੇ। ਕਹੋ ਨਾਨਕ ਨਿਹਚੋ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੇ। ਕਹਿੰਦੇ ਨਿਹਚੇ ਨਾਲ ਜਿਨ੍ਹਾਂ ਨੇ ਪੂਰੇ ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰ ਲਿਆ, ਕਹਿੰਦੇ ਬਿਨਾਂ ਪਰ ਪੂਰੇ ਸਤਿਗੁਰੂ ਤੋਂ ਰਸਤਾ ਬਾਟ ਨਹੀਂ ਲੱਭਦਾ। ਸੋ ਉਹ ਬਿਸ਼ਨ ਦੱਤ ਕਹਿੰਦਾ ਮੇਰਾ ਵੀ ਇਹ ਸੁਭਾਅ ਸੀ, ਜਦੋਂ ਵੀ ਕੋਈ ਇਸ ਤਰ੍ਹਾਂ ਕਾਂਸੀ ਵਿੱਚ ਆਉਂਦਾ, ਕਹਿੰਦਾ ਮੇਰਾ ਸੁਭਾਅ ਸੀ ਉਹਦੇ ਨਾਲ ਸ਼ਾਸਤਰਾਰਥ ਕਰਨੀ, ਉਹਨੂੰ ਹਰਾ ਦੇਣਾ ਗੱਲਾਂ ਬਾਤਾਂ ਵਿੱਚ। ਸਤਸੰਗ ਜੀ ਇਹ ਗੱਲ, ਇਹ ਵੀ ਗੱਲ ਸੱਚ ਹੈ, ਜਿਹੜੇ ਨਾ ਇਸ ਤਰ੍ਹਾਂ ਦੇ ਲੋਕ ਹੁੰਦੇ ਆ ਨਾ ਬਾਹਲੇ ਗੱਲਾਂ ਬਾਤਾਂ ਕਰਨ ਵਾਲੇ। ਹਾਂ ਇਹ ਗੱਲ ਵੱਖਰੀ ਹੈ ਕਿ ਕੋਈ ਰੱਬ ਦਾ ਪਿਆਰਾ ਜਿਹਦੇ ਗੁਰੂ ਦੀ ਕਿਰਪਾ ਹੋਵੇ, ਵਿਦਵਾਨ ਵੀ ਹੋਵੇ, ਸਿਮਰ ਭਜਨ ਵੀ ਹੋਵੇ, ਤੇ ਉੱਥੇ ਤਾਂ ਫਿਰ ਉਹਨੂੰ ਚੁੱਪੇ ਹੋਣਾ ਪੈਂਦਾ। ਪਰ ਆਮ ਕਰਕੇ ਆਮ ਬੰਦੇ ਨੂੰ ਤਾਂ ਸਤਸੰਗ ਜੀ ਗੱਲਾਂ ਨਹੀਂ ਆਉਣ ਦਿੰਦੇ। ਇਸੇ ਕਰਕੇ ਤਾਂ ਮਹਾਰਾਜ ਕਹਿੰਦੇ ਪੜ ਅੱਖਰ ਇਹੋ ਬੁੱਝੀ ਹੈ, ਮੂਰਖ ਹੈ ਨਾਲ ਨਾਲ ਲੋਝੀ ਹੈ। ਵੀ ਮੂਰਖ ਮੰਨ ਕਿਹੜਾ, ਉਹਨੇ ਕਿਹੜਾ ਮੰਨਣਾ ਹੈ? ਮੂਰਖ ਦਾ ਅਰਥ ਹੀ ਇਹ ਹੈ, ਮੂੰਹ ਰੱਖ ਜਿਹੜਾ ਆਪਣੀ ਗੱਲ ਨੂੰ ਮੁੱਖ ਰੱਖੇ। ਤੇ ਮਹਾਰਾਜ ਕਹਿੰਦੇ ਮਨਮੁਖ ਐਸਾ ਜਾਣੀਏ, ਕੌਣ ਜੋ ਮੰਨੇ ਨਾ ਹੀ ਨਾ, ਜਾਂ ਪਰਮਾਤਮਾ ਤੋਂ ਹੀ ਮੁਨਕਰ ਹੋ ਗਿਆ ਉਹ ਮਨਮੁਖੀ ਹੈ ਨਾ, ਫਿਰ ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾ ਹੀ ਨਾ।
ਇਸ ਕਰਕੇ ਐਸੇ ਲੋਕਾਂ ਤੋਂ ਫਿਰ ਬਚ ਕੇ ਰਹੀਏ। ਇਹ ਵੀ ਗੁਰਬਾਣੀ ਕਹਿ ਰਹੀ ਹੈ, ਐਸੇ ਲੋਗਨ ਸਿਉਂ ਕਿਆ ਕਹੀਏ, ਜੋ ਪ੍ਰਭ ਕੀ ਭਰਗ ਤੇ ਵਾਜ, ਤਿੰਨ ਤੇ ਸਦਾ ਡਰਾਨੇ ਰਹੀ ਹੈ। ਉਹ ਤੂੰ ਡਰ ਕੇ ਰਹੋ, ਹਰ ਵੇਲੇ ਪੁੱਠੀਆਂ ਗੱਲਾਂ ਕਰਨੀਆਂ ਉਹਨਾਂ ਨੇ, ਸਗੋਂ ਆਪਣਾ ਵੀ ਮਨ ਖਰਾਬ ਹੋਏਗਾ। ਉਹਨਾਂ ਚਿਰ ਸੁਖਮਨੀ ਸਾਹਿਬ ਦਾ ਪਾਠ ਕਰ ਲਓ। ਸੋ ਕਹਿਣ ਲੱਗਿਆ ਵਿਛਣ ਦੱਤ, ਕਹਿੰਦਾ ਮੇਰਾ ਵੀ ਸੁਭਾਅ ਸੀ ਇੱਕ ਵਾਰੀ, ਕਹਿੰਦਾ ਕੋਈ ਰੱਬ ਦਾ ਪਿਆਰਾ ਆਇਆ, ਮੈਂ ਉਹਨੂੰ ਬੜਾ ਤੰਗ ਕਰਿਆ ਵੀ ਮੇਰੇ ਨਾਲ ਤੂੰ ਸਾਸਰਾਤ ਕਰ, ਸਵਾਲ ਜਵਾਬ ਕਰਨੇ ਨੇ। ਉਹ ਕਹਿੰਦਾ ਮੈਨੂੰ ਨਾ ਤੰਗ ਕਰ, ਮੈਂ ਬੰਦਗੀ ਕਰਨ ਵਾਲਾ, ਮੇਰਾ ਸਮਾਂ ਬਰਬਾਦ ਹੋ ਰਿਹਾ, ਨਾ ਹਟਿਆ। ਕਹਿੰਦਾ ਫਿਰ ਉਹ ਤੋਂ ਸਹਿ ਸੁਭਾਇਕ ਹੋ ਗਿਆ, ਕਿਉਂ ਕੁੱਤੇ ਵਾਂਗ ਭੌਂਕੀ ਜਾਂਦੇ। ਤੇ ਸਾਧ ਸੰਗਤ ਜੀ, ਇਹ ਵੀ ਗੁਰਬਾਣੀ ਵਿੱਚ ਲਿਖਿਆ ਹੈ ਵੀ ਭਗਤ ਮੁੱਖ ਹੈ ਤੇ ਬੋਲਦੇ ਸੀ ਬਚਨ ਹੋ ਬੰਦੇ, ਜਿਹੜੇ ਫਿਰ ਰੱਬ ਦੇ ਪਿਆਰੇ, ਕਿਉਂਕਿ ਪ੍ਰਭ ਜੀ ਵਸੈ ਸਾਧਕੀ ਰਸਨ, ਉਹ ਰੱਬ ਵਸ ਜਾਂਦਾ, ਫਿਰ ਉਹ ਬਚਨ ਪੂਰੇ ਹੋ ਜਾਂਦੇ ਹਨ। ਉਹ ਕਹਿੰਦਾ ਉਹ ਨਾ ਮੈਂ ਸਾਧੂ ਨੂੰ ਸਤਾਇਆ, ਕਹਿੰਦਾ ਮੈਨੂੰ ਕੁੱਤਾ ਬਣਨਾ ਪੈ ਗਿਆ, ਹੁਣ ਮੈਂ ਕੁੱਤਾ ਬਣਿਆ ਸੀ, ਕਹਿੰਦਾ ਹੁਣ ਮੇਰੇ ਭਾਗ ਜਾਗ ਪਏ, ਕੋਈ ਮੇਰਾ ਪੂਰਵਲਾ ਕਰਮ ਮੂਹਰੇ ਆ ਗਿਆ। ਕਹਿੰਦਾ ਹੁਣ ਇਹ ਤੁਹਾਡੇ ਦਰ ਤੇ ਨਿਰੰਕਾਰ ਦਾ ਸਰੂਪ ਆਏ ਨੇ, ਇਹ ਸਰਨ ਸਰੂਪ ਵਿੱਚ ਆਏ ਨੇ, ਇਹਦੇ ਚਰਨ ਫੜ ਲਓ। ਫਿਰ ਉਹ ਗੋਪਾਲ ਦੱਤ ਬ੍ਰਾਹਮਣ ਨੇ ਮਹਾਰਾਜ ਦੇ ਚਰਨ ਫੜੇ, ਭੁੱਲ ਬਖਸ਼ਾਈ। ਫਿਰ ਉੱਥੇ ਮਹਾਰਾਜ ਨੇ ਜੋ ਸਲੋਕ ਸਹਿਜ ਕ੍ਰਿਤੀ ਵਿੱਚ ਆਪਾਂ ਸ਼ੁਰੂ ਵਿੱਚ ਇਹ ਪੜ੍ਹਦੇ ਹਾਂ ਨਾ, ਉੱਥੇ ਸ਼ਬਦ ਉਚਾਰਨ ਕਰਿਆ ਸੀ, ਪੜ ਪੁਸਤਕ ਸੰਧਿਆ ਬਾਦਮ ਸਿਲ ਪੂਜ ਬਗਲ ਸਮਾਧ, ਇਹ ਸੰਧਿਆ ਦੀ ਪ੍ਰਥਾਈ ਮਹਾਰਾਜ ਨੇ ਸ਼ਬਦ ਉਚਾਰਨ ਕਰਿਆ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਇਹ ਸੰਧਿਆ ਪ੍ਰਵਾਨ ਹੈ, ਜਿਤ ਹਰ ਪ੍ਰਭ ਮੇਰਾ ਚਿਤਾਵੈ, ਕਹਿੰਦੇ ਉਹੀ ਸੰਧਿਆ ਪ੍ਰਵਾਨ ਹੈ, ਉਹੀ ਸਮਾਂ ਪ੍ਰਵਾਨ ਹੈ, ਜਿਹੜੇ ਸਮੇਂ ਕਹਿੰਦੇ ਪਰਮਾਤਮਾ ਚਿਤਾ ਜਾਵੇ। ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਹਨ ਤੇ ਧਨ ਸੋ ਵੇਲਾ ਘੜੀ ਧਨ, ਧਨ ਮੂਰਤ ਪਲ ਸਾਰ, ਧਨ ਸੋ ਦਿਨ ਸੰਯੋਗੜਾ ਜੇ ਜੱਠਾ ਗੁਰਦਰ ਸਾਰ, ਕਹਿੰਦੇ ਉਹ ਸਮਾਂ ਧਨਤਾ ਦੇ ਯੋਗ ਹੈ, ਜਿਹੜੇ ਸਮੇਂ ਸਾਨੂੰ ਗੁਰੂ ਦੇ ਦਰਸ਼ਨ ਹੋ ਰਹੇ ਹਨ, ਜਿਹੜੇ ਸਮੇਂ ਵਿੱਚ ਅਸੀਂ ਪਰਮਾਤਮਾ ਦੀ ਸਿਫ਼ਤ ਸਲਾਹ ਕਰ ਰਹੇ ਹਾਂ। ਕੁਰਬਾਨ ਜਾਈ ਉਸ ਵੇਲਾ ਸੁਹਾਗੀ, ਜੇ ਤੁਮਰੇ ਦੁਆਰੇ ਆਇਆ ਉਹ ਸੇਵਾ, ਕਹਿੰਦੇ ਮੈਂ ਉਹ ਸਮਾਂ ਤਾਂ ਧਨਤਾ ਦੇ ਯੋਗ ਹੈ। ਨਾਨਕ ਕੋ ਪ੍ਰਭ ਭਏ ਕਿਰਪਾਲਾ, ਸਤਿਗੁਰੂ ਪੂਰਾ ਪਾਇਆ, ਉਹ ਸਮਾਂ ਪ੍ਰਵਾਨ ਹੈ। ਸਤਿਗੁਰੂ ਪਾਤਸ਼ਾਹ ਕਹੇ ਹਰ ਸਿਉ ਪ੍ਰੀਤ ਉਪਜੈ ਮਾਇਆ ਮੋਹ ਜਲਾਵੇ, ਕਹਿੰਦੇ ਭਾਈ ਪਰਮਾਤਮਾ ਦੇ ਨਾਲ ਤਾਂ ਪ੍ਰੀਤੀ ਪੈਦਾ ਹੋ ਜਾਵੇ, ਜਿਹੜਾ ਮਾਇਆ ਦਾ ਮੋਹ ਹੈ ਨਾ ਇਹ ਸੜ ਜਾਵੇ, ਕਿਉਂਕਿ ਪੰਕ ਜੋ ਮੋਹ ਪਗ ਨਹੀਂ ਚੱਲੇ ਹਮ ਦੇਖੇ ਤੇ ਡੂਬੇ ਲੈ, ਜੇ ਮਾਇਆ ਦਾ ਐਸਾ ਚਿੱਕੜ ਹੈ ਨਾ ਮੋਹ ਦਾ, ਕਹਿੰਦੇ ਇੱਕ ਕਦਮ ਨਹੀਂ ਸਤਪੁੱਟ ਹੋ ਰਿਹਾ, ਹਮ ਦੇਖਿਆ ਤਾਂ ਡੁੱਬ ਰਿਹਾ, ਡੁੱਬਿਆ ਨੇ ਸੰਸਾਰ ਡੁੱਬ ਰਿਹਾ, ਚਿੱਕੜ ਦੇ ਵਿੱਚ ਫਸਿਆ ਬੈਠਾ। ਚੜ ਚੱਕੜੋ ਹਾਰ ਲਹਿਰੀ ਬਹਿਨ ਲਕੇਸਰੀ, ਲਹਿਰਾਂ ਬੜੀਆਂ ਖਤਰਨਾਕ ਨੇ ਮਾਇਆ ਦੀਆਂ। ਇਸ ਕਰਕੇ ਮਹਾਰਾਜ ਕਹਿੰਦੇ ਮੋਹ ਨੂੰ ਸਾੜ ਦਿਓ, ਜਾਲ ਮੋਹ ਕਸ ਮਸ ਕਰ ਮਤ ਕਾਗਦ ਕਰ ਸਾਰ, ਕਹਿੰਦੇ ਮੋਹ ਨੂੰ ਸਾੜਨਾ ਹੈ, ਜਾਲ ਮੋਹ ਕਸ ਮਸ ਕਰ ਇਹਨੂੰ ਘਸਾਉਣਾ, ਜਿਵੇਂ ਨਾ ਕੋਈ ਆ ਜਿਹੜੇ ਵੈਦ ਲੋਕ ਨੇ ਨਾ ਜਿਹੜੇ ਦਵਾਈਆਂ ਬਣਾਉਂਦੇ ਹਨ, ਉਹ ਜੜੀਆਂ ਬੂਟੀਆਂ ਨੂੰ ਬਹੁਤ ਘਸਾਉਂਦੇ ਆ, ਉਹਨੂੰ ਖਰਲ ਕਰਦੇ ਆ। ਜੇ ਫਰਜ ਕਰੋ ਪਾਰਾ ਹੈ, ਜਿਹੜਾ ਪਾਰਾ ਹੈ ਨਾ ਇਹਨੂੰ ਮਾਰਨਾ ਬੜਾ ਔਖਾ ਹੈ, ਇਹਨੂੰ ਮਾਰਨ ਵਾਲੀਆਂ ਬੜੀਆਂ ਜੁਗਤੀਆਂ ਲਿਖੀਆਂ ਨੇ ਗ੍ਰੰਥਾਂ ਦੇ ਵਿੱਚ, ਅਤੇ ਉਹ ਹਰੀ ਬੂਟੀ ਹੁੰਦੀ ਹੈ, ਉਹਨੂੰ ਲੈ ਕਰਕੇ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਕਿਤੇ ਜਾ ਕੇ ਪਾਰਾ ਮਰਦਾ, ਜੇ ਕਿਤੇ ਪਾਰਾ ਨਾ ਮਰ ਜਾਵੇ, ਇਹ ਵੈਦਿਕ ਦੇ ਗ੍ਰੰਥਾਂ 'ਚ ਲਿਖਿਆ ਹੋਇਆ ਹੈ। ਕਹਿੰਦੇ ਉਹ ਮਰਿਆ ਹੋਇਆ ਪਾਰਾ ਨਾ ਕਿਤੇ ਬੰਦਾ, ਜਿਵੇਂ ਸੂਈ ਦਾ ਨਾ ਸੂਈ ਹੁੰਦੀ ਹੈ, ਉਹ ਸੂਈ ਦੇ ਸਾਹਸਾਂ ਜੀ ਆਪਾਂ ਉੱਤੇ ਥੋੜ੍ਹਾ ਜਿਹਾ ਤਿਣਕਾ ਮਾਤਰ ਕਹਿੰਦੇ ਲੈ ਕੇ ਨਾ ਕੋਈ ਉਹਨੂੰ ਛਕ ਲਵੇ, ਕਹਿੰਦੇ ਸਰੀਰ ਨੂੰ ਸਾਰੀ ਉਮਰ ਕੋਈ ਰੋਗ ਨਹੀਂ ਲੱਗਦਾ, ਪਰ ਉਹਨੂੰ ਮਾਰਨਾ ਬੜਾ ਔਖਾ ਹੈ। ਇਸੇ ਤਰੀ ਮਾਰ ਕੇ ਜਾਲ ਮੋਹ ਕਸ ਮਸ ਕਰ, ਕਹਿੰਦੇ ਮੋਹ ਨੂੰ ਵੀ ਬਦਲਣਾ ਹੈ, ਇਹਨੂੰ ਇਹਦੀ ਦਵਾਈ ਬਣਾਉਣੀ ਹੈ। ਕੀ ਬਣਾਉਣੀ ਹੈ ਦਵਾਈ ਇਹਦੀ? ਸਤਿਗੁਰੂ ਦੀ ਬਖਸ਼ੀ ਵਿਚਾਰ ਦੁਆਰਾ ਇਹਨੂੰ ਪ੍ਰੇਮ ਚ ਬਦਲ ਦੇਣਾ, ਜਿਹੜਾ ਮੋਹ ਹੈ, ਨਹੀਂ ਤਾਂ ਇਹ ਬਿਮਾਰੀ ਹੈ, ਇੱਕ ਰੋਗ ਹੈ, ਇੱਕ ਇਹ ਪੈਰ ਬੰਧਨ ਪਏ ਹੋਏ ਨੇ। ਜਦੋਂ ਫਿਰ ਹਿਰਦੇ ਪ੍ਰੇਮ ਪੈਦਾ ਹੋ ਗਿਆ, ਪਹਿਲਾਂ ਤਾਂ ਕਹਿੰਦਾ ਸੀ ਮੇਰਾ ਪਰਿਵਾਰ ਹੈ, ਮੇਰੇ ਸੰਬੰਧੀ ਨੇ, ਮੇਰੀ ਜਾਇਦਾਦ ਹੈ, ਫਿਰ ਇਹ ਕਹਿੰਦਾ ਹੈ ਜਦੋਂ ਗੁਰੂ ਕਿਰਪਾ ਕਰਦੇ ਹਨ ਨਾ, ਪ੍ਰੇਮ ਦੀ ਇਹ ਲਹਿਰ ਪੈਦਾ ਹੋ ਜਾਵੇ, ਪ੍ਰੇਮ ਦੀ ਪਰਿਭਾਸ਼ਾ ਸਮਝ ਆ ਜਾਵੇ, ਅੰਦਰੋਂ ਪ੍ਰੇਮ ਪੈਦਾ ਹੋ ਜਾਵੇ, ਫਿਰ ਅੰਦਰੋਂ ਆਵਾਜ਼ ਆਉਂਦੀ ਹੈ ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮ ਕੋ ਬਣ ਆਈ, ਕਹਿੰਦੇ ਨਾ ਮੇਰਾ ਕੋਈ ਵੈਰੀ ਹੈ,
ਨਾ ਮੇਰਾ ਕੋਈ ਦੁਸ਼ਮਣ ਹੈ, ਨਾ ਮੇਰਾ ਮਿੱਤਰ ਹੈ, ਸਾਰੇ ਮੇਰੇ ਹੁਣ ਸਾਰੇ ਮੇਰੀ ਸਾਰਾ ਪਰਿਵਾਰ ਇੱਕ ਹੋ ਗਿਆ ਫਿਰ ਕਹਿੰਦੇ। ਅਤੇ ਇਹ ਸਾਰੀ ਸ੍ਰਿਸ਼ਟੀ ਉਹ ਫਿਰ ਆਪਣੀ ਨਜ਼ਰ ਆਉਂਦੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਇੱਕ ਸੱਜਣ ਸਭ ਸੱਜਣ। ਜੇ ਇੱਕ ਪਰਮਾਤਮਾ ਸਾਡਾ ਮਿੱਤਰ ਹੈ ਨਾ, ਤਾਂ ਸਭ ਸਾਰੀ ਸੰਸਾਰ ਹੀ ਸਾਡਾ ਮਿੱਤਰ ਬਣ ਗਿਆ। ਇੱਕ ਬੈਰੀ ਸਭ ਬਾਦ, ਜੇ ਰੱਬ ਭੁੱਲ ਗਿਆ ਅਸੀਂ ਸੰਸਾਰ ਵੀ ਸਾਡਾ ਦੁਸ਼ਮਣ ਜਾਏਗਾ। ਹੁਣ ਭਾਈ ਘਨੱਈਆ ਜੀ ਇਹੀ ਕੁਝ ਕਰਦੇ ਸੀ ਨਾ, ਭਾਈ ਘਨੱਈਆ ਕਿਸੇ ਨੇ ਕੁਝ ਨਹੀਂ ਕਿਹਾ, ਉਹ ਮੁਗਲਾਂ ਵਿੱਚ ਵੀ ਜਾਂਦੇ ਸੀ, ਉਹ ਜਲ ਸਿਖਾਉਂਦੇ ਹੈ। ਅੰਦਰੋਂ ਦ੍ਰਿਸ਼ਟੀ ਬਦਲ ਗਈ ਅੰਦਰੋਂ, ਇਹ ਪਰਮਾਤਮਾ ਦੀ ਖੇਡ ਹੈ। ਇਸ ਕਰਕੇ ਮਹਾਰਾਜ ਕਹਿੰਦੇ ਜਾਲ ਮੋਹ ਕਸ ਮਸ ਕਰ ਮਕਤ ਕਾਗਦ ਕਰ ਸਾਰ, ਕਹਿੰਦੇ ਮੋਹ ਨੂੰ ਪ੍ਰੇਮ ਵਿੱਚ ਬਦਲ ਲਓ, ਮਤ ਕਾਗਦ ਕਰ ਸਾਰ। ਜੇ ਸਾਡੀ ਬੁੱਧੀ ਹੈ ਨਾ, ਇਹਨੂੰ ਮਾੜਾ ਲਓ ਕਾਗਜ਼ ਸਾਰ। ਕਹਿੰਦੇ ਫਿਰ ਸਤਿਗੁਰੂ ਮਹਾਰਾਜ ਕਹਿੰਦੇ ਲਿਖ ਨਾਮ ਸਲਾਹ ਲਿਖ, ਕਹਿੰਦੇ ਲਿਖਣਾ ਕਿਹਦੇ ਉੱਤੇ, ਪਰਮਾਤਮਾ ਦਾ ਨਾਮ, ਉਹਦੀ ਸਿਫਤ ਸਲਾਹ ਲਿਖ, ਲਿਖ ਨਾਮ ਸਲਾਹ ਲਿਖ, ਲਿਖ ਅੰਤ ਨਾ ਪਾਰਾਵਾਰ। ਕਹਿੰਦੇ ਇਹ ਬੁੱਧੀ ਤੇ ਲਿਖ ਲੈ, ਇਹ ਵਾਹਿਗੁਰੂ ਤੇਰਾ ਅੰਤ ਨਹੀਂ ਪਾ ਸਕਦੇ, ਤੂੰ ਪਾਰਾਵਾਰ ਤੋਂ ਰਹਿਤ ਹੈ ਬਾਬਾ। ਇਹੋ ਲੇਖਾ ਲਿਖ ਜਾਣ, ਕਹਿੰਦੇ ਇਹ ਜਿਹਾ ਲੇਖਾ ਲਿਖਣਾ ਸਿੱਖ ਲੈ, ਜਿੱਥੇ ਲੇਖਾ ਮੰਗੇ ਉੱਥੇ ਉਹ ਸੱਚਾ ਨਿਸ਼ਾਨ, ਜਿੱਥੇ ਲਿਖਾ ਲਿਆ ਜਾਣਾ ਨਾ, ਉੱਥੇ ਨਿਸ਼ਾਨ ਨੂੰ ਪ੍ਰਵਾਨੇ ਦਾ, ਤੈਨੂੰ ਕਹਿੰਦੇ ਪ੍ਰਵਾਨਾ ਮਿਲ ਜਾਏਗਾ, ਤੈਨੂੰ ਫਿਰ ਤੇਰਾ ਛੁਟਕਾਰਾ ਹੋ ਜਾਣਾ। ਇਹ ਮਹਾਰਾਜ ਕਹਿ ਰਹੇ, ਕਹਿੰਦੇ ਵੀ ਜਾਲ ਮੋਹ ਕਸ ਮਸ ਕਰ ਮਤ ਕਾਗਦ ਕਰ ਸਾਰ, ਲਿਖ ਨਾਮ ਸਲਾਹ ਲਿਖ, ਲਿਖ ਅੰਤ ਨਾ ਪਾਰਾ ਵਾਰ। ਬਾਬਾ ਇਹੋ ਲੇਖਾ ਲਿਖ ਜਾਣ, ਜਿੱਥੇ ਲੇਖਾ ਮੰਗੇ ਉੱਥੇ ਤਿੱਥੇ ਹੋਏ ਸੱਚਾ ਨਹੀਂ ਸਨ, ਉੱਥੇ ਸੱਚਾ ਤੇਰੇ ਨਾਲ ਹੋ ਜਾਏਗਾ। ਇਸ ਕਰਕੇ ਮਹਾਰਾਜ ਕਹਿੰਦੇ ਕਿਰਪਾ ਕਰ ਰਹੇ ਹਨ, ਹਰਸੋਂ ਪ੍ਰੀਤ ਉਪਜਾ ਮਾਇਆ ਮੋਹ ਜਲਾਵੈ, ਫਿਰ ਕਹਿੰਦੇ ਮਾਇਆ ਦਾ ਜਿਹੜਾ ਮੋਹ ਹੈ ਸੜ ਜਾਏਗਾ। ਗੁਰਪ੍ਰਸਾਦ ਦੀ ਦੁਬਦਾ ਮਰੈ ਮਨੂ ਅਸਤਰ, ਸੰਧਿਆ ਕਰੇ ਵਿਚਾਰ। ਕਹਿੰਦੇ ਗੁਰੂ ਪ੍ਰਸਾਦੀ ਪ੍ਰਸਾਦ ਦਾਤ ਕਿਰਪਾ ਹੈ, ਤੇ ਸਾਰੀ ਖੇਡ ਇੱਥੇ ਖੜੀ ਹੈ ਸਤਸੰਗ ਜੀ, ਉਹਦੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਸਭ ਨੇ ਸਾਰ ਛਾਲਾਂ ਮਾਰੀਆਂ, ਕਰਤਾ ਕਰੇ ਸੋ ਹੋਏ। ਇਸ ਕਰਕੇ ਆਪਾਂ ਬੇਨਤੀ ਕਰਦੇ ਹਾਂ, ਤੁਮਰੀ ਕਿਰਪਾ ਮੈਂ ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਕਨੇਰੇ। ਮੂਲ ਮੰਤਰ ਵਿੱਚ ਪਹਿਰੀ ਛੁੱਟ ਦਿਆ ਗੁਰਪ੍ਰਸਾਦ, ਗੁਰੂ ਦੀ ਕਿਰਪਾ। ਇਸ ਕਰਕੇ ਗੁਰਪ੍ਰਸਾਦ, ਗੁਰੂ ਕਿਰਪਾ ਕਰ ਦੇਵੇ ਦੁਬਦਾ ਮਰੇ। ਦੁਬਦਾ ਕੀ ਹੈ ਸਤਸੰਗ ਜੀ, ਕਦੇ ਪਰਮਾਤਮਾ ਵਾਲੇ ਪਾਸੇ, ਕਦੇ ਸੰਸਾਰ ਵਾਲੇ ਪਾਸੇ ਮਨ ਨਹੀਂ ਖੜਦਾ, ਯਕੀਨ ਨਹੀਂ ਆ ਰਿਹਾ, ਕਦੇ ਇੱਧਰ ਕਦੇ ਇੱਧਰ। ਇਹ ਇਉਂ ਜਿਹੜਾ ਦੁਬਦਾ ਹੈ ਨਾ, ਦੁਬਦਾ ਬੌਰੀ ਮਨ ਬੌਰਾ ਆ, ਦੁਬਦਾ ਸਤਸੰਗ ਜੀ ਜਿਹੜੀ ਹੈ ਸਾਨੂੰ ਪਰਮਾਤਮਾ ਤੋਂ ਭੁਲਾ ਕਰਕੇ ਮਾਇਆ ਵਾਲੇ ਪਾਸੇ ਲੈ ਜਾਂਦੀ ਹੈ। ਜਦੋਂ ਗੁਰੂ ਕਿਰਪਾ ਕਰਦਾ ਹੈ ਸਤਸੰਗ, ਉਦੋਂ ਗੁਰਦੁਬਦਾ ਜਾ ਕੀ ਹੈ ਮਾਰੀ, ਨਾਂ ਤਾਂ ਕੋ ਮਿਲੇ ਮਰਾਰੀ। ਦੁਬਦਾ ਆਪਣੇ ਕਰਕੇ ਅਗਿਆਨ ਕਰਕੇ ਹੈ, ਹੈ ਤਾਂ ਇੱਕੋ ਹੀ, ਇੱਕੋ ਹੀ ਹੈ ਪਰਮਾਤਮਾ, ਇੱਕੋ ਜਪ, ਇੱਕੋ ਸਲਾਹ, ਇੱਕੋ ਸਵੇਰ, ਇੱਕੋ ਮਨਿਆ ਹੈ, ਇੱਕ ਦੀ ਸਾਰੀ ਖੇਡ ਹੈ। ਇਹ ਦੁਬਦਾ ਕਰਕੇ ਅਸੀਂ ਭੁੱਲੇ ਹੋਏ ਹਾਂ, ਪਰ ਗੁਰੂ ਕਿਰਪਾ ਕਰ ਦਿੰਦਾ ਅੰਦਰੋਂ ਦੁਬਦਾ ਮਰ ਜਾਂਦੀ ਹੈ, ਫਿਰ ਮਨੂਆ ਅਸਥਿਰ, ਮਨੂਆ ਫਿਰ ਸਥਿਰ ਹੋ ਜਾਂਦਾ ਹੈ। ਜਿਹੜਾ ਹੈ ਨਾ ਮਨ ਭਟਕਦਾ ਰਹਿੰਦਾ ਹੈ ਨਾ, ਇਹ ਮਨ ਕਾਹੇ ਮਨ ਤੂੰ ਡੋਲਦਾ ਹਰ ਮਨਸਾ ਪੂਰਨ ਹਾਰ, ਤੂੰ ਕਾਹੇ ਡੋਲੇ ਪ੍ਰਾਣੀਆ, ਤੂੰ ਆਖਿਆ ਸੱਜਣ ਹਾਰ, ਜਿਨ ਪੈਦਾਇਸ਼ ਤੂੰ ਕੀ ਸੂਈ ਦੇ ਆਧਾਰ। ਕਬੀਰ ਡਗਮਗ ਕਿਆ ਕਰੇ ਕਹਾਂ ਡੁਲਾਵੇ ਜੀਉ, ਕਿਉਂ ਡੋਲਦਾ ਕਰਦੈ ਸਰਵ ਸੋ ਕੋ ਨਾਇਕੋ ਰਾਮ ਨਾਮ ਰਸ ਪੀਓ। ਕਹਿੰਦੇ ਪਰਮਾਤਮਾ ਦੇ ਨਾਮ ਰਸ ਆ ਗਿਆ, ਫਿਰ ਮਨ ਟਿਕ ਗਿਆ। ਸੰਧਿਆ ਕਰੇ ਵਿਚਾਰ ਸੰਗ ਭਲੀ ਪ੍ਰਕਾਰ ਧਿਆਏ, ਧਿਆਏ ਧਿਆ ਧਿਆਉਣਾ। ਕਹਿੰਦੇ ਫਿਰ ਇਹ ਵਿਚਾਰ ਹੈ ਕਿ ਭਲੀ ਪ੍ਰਕਾਰ ਪਰਮਾਤਮਾ ਦਾ ਨਾਮ ਧਿਆ, ਫਿਰ ਤੇਰਾ ਮਨ ਟਿਕ ਜਾਣਾ। ਨਾਨਕ ਸੰਧਿਆ ਕਰੇ ਮਨਮੁਖੀ, ਜੀਓ ਨਾ ਟਿਕੈ ਮਰ ਜੰਮੈ ਹੋਏ ਖਵਾਰ, ਨਹੀਂ ਤਾਂ ਮਰਗ। ਜਿਹੜੇ ਮਨਮੁਖ ਨੇ ਨਾ, ਜਿਹੜੇ ਆਪਣੇ ਮਨ ਦੀ ਮਰਜ਼ੀ ਨਾਲ ਚੱਲਦੇ ਹੈ, ਉਹ ਵਿਖਾਵੇ ਦੇ ਕਿੰਨੇ ਮਰਜ਼ੀ ਕਰਮ ਕਾਂਡ ਕਰ ਲੈਣ, ਉਹ ਕਰਦੇ ਨੇ ਮਨਮੁਖੀ ਨੇ। ਪਰ ਮਾਰਗ ਸੰਧਿਆ ਨਾਨ ਸੰਧਿਆ ਕਰੇ ਮਨਮੁਖੀ, ਜੀਓ ਨਾ ਟਿਕੈ। ਜਿਹੜਾ ਸਾਡਾ ਜੀਵ ਆਤਮਾ ਹੈ, ਜਿਹੜਾ ਮਨ, ਉਹਦਾ ਟਿਕਦਾ ਨਹੀਂ ਕਦੇ ਵੀ। ਕਬੂ ਜੀਵੜਾ ਉਬ ਚੜ੍ਹਤ ਹੈ ਕਬੂ ਜਾਏ ਪਿਆਲੇ, ਲੋਭੀ ਜੀਅਰਾ ਥਿਰ ਨਾ ਰਹਿਦਾ ਹੈ ਚਾਰੇ ਕੁੰਡਾਂ ਭਾਲੇ। ਇੱਥੇ ਬੈਠੇ ਹਾਂ ਗੁਰਦੁਆਰਾ ਸਾਹਿਬ, ਅਸੀਂ ਹੱਥ ਗੁਟਕਾ ਫੜਿਆ ਹੁੰਦਾ ਹੈ ਅਤੇ ਮਨ ਤੁਰਿਆ ਫਿਰਦੇ ਇੰਡੀਆ ਵਾਲੇ ਪਾਸੇ, ਮਨ ਤੁਰਿਆ ਫਿਰਦੇ ਕਿਤੇ ਹੋਰ ਪਾਸੇ। ਇਹੀ ਵਾਰ ਗੱਲ ਹੋ ਜਾਵੇ, ਹੁਣ ਜਿਵੇਂ ਸਾਖੀ ਆਉਂਦੀ ਹੈ ਸੁਥਰਾ, ਦਸਵੇਂ ਪਾਏ ਛੇਵੇਂ ਪਾਤਸ਼ਾਹ ਸਿੱਖ ਹੋਏ ਹੈ ਭਾਈ ਸੁਥਰਾ ਜੀ, ਅਤੇ ਬੜਮ ਗਿਆਨੀ ਹੋਏ ਨੇ, ਦਸਵੇਂ ਪਾਤਸ਼ਾਹ ਤੱਕ ਇਹਦੀ ਸਰਾ ਸਿੰਘ ਦਾ ਸਰੀਰ ਰਿਹਾ।
ਇੱਕ ਵਾਰੀ ਦੀ ਇਤਿਹਾਸ ਵਿੱਚ ਸਾਖੀ ਆਉਂਦੀ ਹੈ, ਕੋਈ ਸਿੱਖ ਆਪਣੇ ਵਰਗਾ ਬਾਣੀ ਪੜ੍ਹ ਰਿਹਾ ਸੀ, ਠੀਕ ਹੈ, ਬਾਣੀ ਪੜ੍ਹੋ, ਕੋਸ਼ਿਸ਼ ਕਰੋ ਗੁਰੂ ਸਾਡਾ ਮਨ ਸ਼ਬਦ ਵਿੱਚ ਜੁੜ ਜਾਵੇ, ਮਨ ਨੂੰ ਹੌਲੀ ਹੌਲੀ ਹੋਰ ਪਾਸੋਂ ਤੋਂ ਰੋਕ ਕੇ ਪ੍ਰਭ ਕੀ ਉਸਤ ਕਰੋ, ਸਤਮੀਤ ਸਾਵਧਾਨ ਏਕਾਗਰ ਚੀਤ ਵੀ ਹੌਲੀ ਹੌਲੀ ਮਨ ਨੂੰ ਟਿਕਾਓ। ਪਰ ਜੇ ਹਰ ਗੁਟਕਾ ਹੱਥ ਫੜਿਆ ਹੈ ਤੇ ਕਿਸੇ ਹੋਰ ਪਾਸੇ ਤੁਰੀ ਫਿਰਦੇ ਹਾਂ ਸਤਸੰਗ ਜੀ, ਫਿਰ ਉਹ ਲਾਭ ਨਹੀਂ ਇੰਨਾ ਹੁੰਦਾ। ਸੋ ਕੋਈ ਸਿੱਖ ਬਾਣੀ ਪੜ੍ਹ ਰਿਹਾ ਸੀ, ਉਹ ਸ਼ਬਦ ਪੜ੍ਹ ਰਿਹਾ ਸੀ, ਸੋ ਗਾਵਨ ਤੁਧਨੋਂ ਇੰਦਰ ਅੰਦਰਾਸਣ ਬੈਠੇ, ਗਾਵਨ ਤੁਧਨੋਂ, ਉਹ ਸਾਰੇ ਦੇਵਤੇ ਗਾ ਰਹੇ ਨੇ, ਸਾਰੇ ਗਾ ਰਹੇ ਨੇ, ਪੌਣ ਪਾਣੀ ਮੈਂ ਸੰਤਰ ਵੀ ਗਾ ਰਿਹਾ ਹੈ, ਇਹ ਸ਼ਬਦ ਪੜ੍ਹ ਰਿਹਾ ਸੀ। ਇਹ ਸੁਧਰਾ ਜੀ ਜਾ ਕੇ ਕਹਿਣ ਲੱਗੇ, ਕਹਿੰਦੇ ਵੀ ਤੈਨੂੰ ਕੀ? ਉਹ ਬੜਾ ਹੈਰਾਨ ਹੋਇਆ ਵੀ ਮੈਂ ਬਾਣੀ ਪੜ੍ਹਦਾ ਹੈ, ਮੈਨੂੰ ਕੰਨ ਚ ਕਹਿੰਦਾ ਕਿ ਤੈਨੂੰ ਕੀ? ਉਹਨੇ ਔਖੇ ਸੌਖੇ ਨੇ ਬਾਣੀ ਤਾਂ ਪੂਰੀ ਕਰੀ, ਸਮਾਪਤੀ ਕਰਕੇ ਮਹਾਰਾਜ ਕੋਲ ਚਲਾ ਗਿਆ। ਕਹਿੰਦਾ ਮਹਾਰਾਜ, ਜਿਹੜਾ ਤੁਹਾਡਾ ਸੁਥਰਾ ਹੈ ਨਾ, ਇਹ ਬੜਾ ਡਿਸਟਰਬ ਕਰਦਾ, ਪਰੇਸ਼ਾਨ ਕਰਦਾ। ਕਹਿੰਦਾ ਕੀ ਹੋ ਗਿਆ? ਕਹਿੰਦਾ ਮੈਨੂੰ, ਮੈਂ ਬਾਣੀ ਪੜ੍ਹਦਾ ਸੀ, ਕਹਿੰਦਾ ਮੈਨੂੰ ਕਹਿੰਦਾ ਤੈਨੂੰ ਕੀ? ਮਹਾਰਾਜ ਨੇ ਬੁਲਾਇਆ, ਕਹਿੰਦੇ ਭਾਈ ਸੁਥਰਿਆ ਕੀ ਗੱਲ, ਕਿਉਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ? ਭਾਈ ਸੁਥਰਾ ਜੀ ਕਹਿਣ ਲੱਗੇ, ਮਹਾਰਾਜ ਮੈਂ ਕੁਝ ਨਹੀਂ ਕਹਿੰਦਾ, ਤੁਹਾਡੀ ਕਿਰਪਾ ਹੈ, ਤੁਹਾਡੀ ਬਖਸ਼ੀ ਇਕਾਗਰਤਾ ਦੇ ਵਿੱਚੋਂ ਪਤਾ ਲੱਗ ਜਾਂਦਾ। ਕਹਿੰਦੇ ਮੈਂ ਤਾਂ ਕਿਹਾ ਸੀ, ਇੱਕ ਇਹ ਪੜ੍ਹ ਰਿਹਾ ਸੀ, ਸੋਦਰ ਤੇਰਾ ਕਿਹਾ ਸੋ ਕਰ ਕਿਹਾ, ਜਿੱਦ ਮੈਂ ਸਰਬ ਸੰਭਾਲੇ, ਗਾਵਾਂ ਉਧਰੋਂ ਇੰਦਰ ਅੰਦਰਾਸਨ ਬੈਠੇ, ਦੇਵਤਿਆਂ ਅੰਦਰ ਨਾਲੇ, ਇਸ ਵੀ ਸਾਰੇ ਗਾ ਰਹੇ ਨੇ। ਕਹਿੰਦੇ ਮੈਂ ਤਾਂ ਉਹਨੂੰ ਕਿਹਾ ਸੀ, ਤੂੰ ਤਾਂ ਨਹੀਂ ਗਾ ਰਿਹਾ, ਤੂੰ ਤਾਂ ਨਹੀਂ ਗਾ ਰਿਹਾ, ਉਹ ਤਾਂ ਗਾਉਂਦੇ ਹੈ। ਮਰ ਕਹਿੰਦੇ ਉਹਨੂੰ ਪੁੱਛੋ ਵੀ ਜਦੋਂ ਇਹ ਮੁੱਖ ਦੁਆਰਾ ਬਾਣੀ ਪੜ੍ਹ ਰਿਹਾ ਸੀ, ਇਹ ਆਉਂਦੀਆਂ ਜਾਂਦੀਆਂ ਸੰਗਤਾਂ ਵੱਲ ਵੇਖ ਰਿਹਾ ਸੀ, ਕਿਹੜਾ ਆ ਗਿਆ, ਕਿਹੜਾ ਚਲਿਆ ਗਿਆ, ਕਿਹੜਾ ਬਹਿ ਗਿਆ, ਇਹ ਗਿਣਤੀਆਂ ਮਿਣਤੀਆਂ ਲੱਗਿਆ ਹੋਇਆ ਸੀ। ਉਹ ਸਿੱਖ ਬੜਾ ਸ਼ਰਮਿੰਦਾ ਹੋਇਆ, ਕਹਿੰਦੇ ਮਹਾਰਾਜ ਸੱਚ ਹੈ, ਇਹਨੇ ਮੇਰੇ ਮਨ ਦੀ ਗੱਲ ਬੁੱਝ ਲਈ ਹੈ, ਮੈਂ ਭਾਵੇਂ ਜਵਾਨ ਕਰਕੇ ਤਾਂ ਪੜ੍ਹ ਰਿਹਾ ਸੀ, ਪਰ ਮੇਰਾ ਮਨ ਇਹ ਸੰਗਤ ਵੱਲ ਹੀ ਵੇਖੀ ਜਾ ਰਿਹਾ ਸੀ, ਕਿਹੜਾ ਚਲਾ ਗਿਆ, ਕਿਹੜਾ ਆ ਗਿਆ। ਇਸ ਕਰਕੇ ਜੀਓ ਨਾ ਟਿਕਾ, ਇਹ ਜੀ ਸਾਡਾ ਮਨ ਨਹੀਂ ਟਿਕਦਾ ਸਤਸੰਗ ਜੀ। ਇਸ ਕਰਕੇ ਜਿੰਨੇ ਵੀ ਸਾਧਨ ਹਨ ਨਾ, ਜੇ ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਇਹ ਸਾਰੇ ਮਨ ਵਾਸਤੇ ਹੈ। ਮਹਾਰਾਜ ਕਹਿੰਦੇ ਮਨ ਸਮਝਾਵਣ ਕਾਰਨ ਕਛੁਕ ਪੜ੍ਹੀਏ ਗਿਆਨ, ਮਨ ਲਗ ਸਭ ਸਾਧਨ ਬਣੇ, ਮਨ ਲਗ ਸਭ ਉਪਦੇਸ਼, ਮਨੂਆ ਪਲਟੇ ਗਿਆਨ ਹੋਏ, ਮਨ ਰਾਗੇ ਰਤ ਸੇਸ਼। ਮਨ ਨੂੰ ਤਾਂ ਸਮਝਾ ਰਹੇ ਹਾਂ ਅਸੀਂ, ਜੇ ਮਨ ਸਾਡਾ ਸਥਿਰ ਨਹੀਂ ਹੈ, ਉਹ ਕਿਹਦੇ ਲਿਖੇ ਵਿੱਚ? ਇਹ ਕਰਕੇ ਮਹਾਰਾਜ ਕਹਿੰਦੇ ਜੀਓ ਨਾ ਟਿਕਾ, ਮਰ ਜੰਮੇ ਹੋਏ ਖੁਆਰ। ਜੇ ਕਹਿੰਦੇ ਸਾਡਾ ਮਨ ਨਹੀਂ ਟਿਕ ਰਿਹਾ, ਫਿਰ ਤਾਂ ਖੁਆਰੀ ਹੋਈ ਹੈ, ਮਰ ਜੰਮੇ, ਮਰ ਕੇ ਜੰਮਣਾ, ਫਿਰ ਜੰਮ ਪੈਣਾ, ਇਹ ਸਿਲਸਿਲਾ ਮੁੱਕਣਾ ਨਹੀਂ। ਇਸ ਕਰਕੇ ਜਿਹੜੇ ਮਨ ਮੁਕਤਾਈ ਦੇ ਵਿੱਚ ਨੇ, ਮਹਾਰਾਜ ਕਹਿੰਦੇ ਭਾਈ ਉਹਨਾਂ ਦਾ ਮਨ ਕਦੇ ਟਿਕਦਾ ਨਹੀਂ ਹੈ। ਮਹੱਲਾ ਤੀਜਾ, ਪ੍ਰਯੋਗ ਪ੍ਰਯੋਗ ਕਰਤੀ ਸਭ ਜਗ ਫਿਰੀ, ਮੇਰੀ ਪਿਆਸ ਨਾ ਜਾਏ, ਜਿਗਿਆਸੂ ਮੁਖ ਦੁਆਰਾ ਜੀਵ ਰੂਪ ਇਸਤਰੀ ਕਹਿ ਰਹੀ ਹੈ। ਕਹਿੰਦੇ ਹੇ ਪ੍ਰਮਾਤਮਾ, ਮੈਂ ਪਤੀ ਪਰਮਾਤਮਾ ਦਾ ਨਾਮ ਬੜਾ ਉਚਾਰਨ ਕਰਿਆ, ਸਭ ਜਗ ਫਿਰੀ, ਮੇਰੀ ਪਿਆਸ ਨਾ ਜਾਏ, ਮਾਧੋ ਜਲ ਕੀ ਪਿਆਸ ਨਾ ਜਾਏ, ਮੇਰੀ ਪਿਆਸ ਨਹੀਂ ਗਿਆ ਰਹੀ, ਅੰਦਰੋਂ ਤ੍ਰਿਪਤੀ ਨਹੀਂ ਹੋ ਰਹੀ। ਦਰਸ਼ਨ ਪਿਆਸੀ ਦਿਨ ਸਰਾਤ, ਚਿਤਵੋ ਅਨ ਦਿਨ ਨੀਤ, ਮੈਂ ਦਿਨ ਰਾਤ ਤੇਰੀ ਚਿਤਵਨੀ ਕਰ ਰਿਹਾ, ਪੰਥ ਨਿਹਾਰੈ ਕੰਮ ਨੀ, ਲੋਚਨ ਭਰੀ ਲੈ ਉਸ ਸਾਸਾ, ਉਰ ਨਾ ਭੇਜੈ ਪਗ ਨਾ ਖਿਸੈ, ਹਰ ਦਰਸ਼ਨ ਕੀ ਆਸਾ। ਆਸਾ ਲੱਗੀ ਹੈ, ਅੰਦਰ ਪਿਆਸ ਲੱਗੀ ਹੈ, ਪਰ ਮੇਰੀ ਪਿਆਸ ਨਹੀਂ ਜਾ ਰਹੀ, ਇਹ ਪਿਆਸ ਕਿਵੇਂ ਜਾਏਗੀ? ਫਿਰ ਮਹਾਰਾਜ ਕਹਿੰਦੇ ਹਨ, ਨਾਨਕ ਸਤਿਗੁਰ ਮਿਲਿਆ ਮੇਰੀ ਪਿਆਸ ਗਈ, ਫਿਰ ਪਾਇਆ ਘਰ, ਪਾਇਆ ਘਰ ਆਏ, ਜਦੋਂ ਪੂਰਾ ਗੁਰੂ ਮਿਲ ਗਿਆ ਨਾ, ਫਿਰ ਮੇਰੀ ਪਿਆਸ ਗਈ। ਜਿਹੜੀ ਪਿਆਸ ਲੱਗੀ ਸੀ ਨਾ ਪਰਮਾਤਮਾ ਦੀ ਪ੍ਰਾਪਤੀ ਦੀ, ਤੇ ਕਹਿੰਦੇ ਉਹ ਫਿਰ ਪਿਆਸ ਮੇਰੀ ਗੁਰੂ ਦੀ ਕਿਰਪਾ ਦੇ ਨਾਲ, ਕਹਿੰਦੇ ਹੁਣ ਮੇਰੀ ਪਿਆਸ ਬੁੱਝ ਗਈ ਹੈ। ਫਿਰ ਪਾਇਆ ਘਰ ਆਏ, ਫਿਰ ਕੀ ਪਤੀ ਪਰਮਾਤਮਾ ਘਰ ਆਪਣੇ ਹਿਰਦੇ ਰੂਪੀ ਘਰ ਵਿੱਚ ਉਹਦੀ ਪ੍ਰਾਪਤੀ ਕਰ ਲਈ ਹੈ। ਇਹ ਸਤਿਗੁਰੂ ਪੂਰੀ ਨੇ ਕਿਰਪਾ ਕੀਤੀ, ਸਤਿਗੁਰੂ ਨੇ ਐਸੀ ਕਿਰਪਾ ਕਰ ਦਿੱਤੀ। ਕਹਿੰਦੇ ਭਾਈ ਭਾਂਭੀਰੀ ਕੇ ਪਾਤ ਪਾਰ ਦੋ, ਬਿਨ ਪੇਖੇ ਦੂਰ ਆਇਓ। ਜਿਵੇਂ ਨਾ ਥੋੜ੍ਹਾ ਜਿਹਾ ਇੱਕ ਇਹ ਪਰਿੰਦਾ ਜਿਹਾ ਹੁੰਦਾ, ਸਾਉਣ ਦੇ ਮਹੀਨੇ, ਭਾਦੋ ਸਾਉਣ ਦੇ ਮਹੀਨੇ ਵਿੱਚ ਨਾ, ਸਾਉਣ ਭਾਦੋ ਦੇ ਮਹੀਨੇ ਨਾ, ਇੰਡੀਆ ਦੇ ਵਿੱਚ ਕਮਾਦਾਂ ਵਿੱਚ ਜਿਹੜੇ ਬਾਜਰੇ ਵਿੱਚ ਨਾ ਉਹ ਉੱਡਦਾ ਫਿਰਦਾ, ਉਹਨੂੰ ਭਵੀਰੀ ਕਹਿੰਦੇ ਹੈ। ਮਰ ਕਹਿੰਦੇ ਹਾਂ ਹਾਂ, ਭੀਤ ਭਇਓ ਹੈ ਬੀਚੋ, ਬਿਨ ਪੇਖੇ ਦੂਰ ਆਇਓ, ਭਾਭੀਰੀ ਕੇ ਪਾਤ ਪਾਰ ਦੋ, ਬਿਨ ਪੇਖੇ ਦੂਰ ਆਇਓ। ਕਿਉਂ? ਸੁੱਖ ਮਜਾ ਪੜਦਾ ਹੈ ਹੰਗਤਾ ਦਾ, ਤੇ ਗੁਰੂ ਕਿਰਪਾ ਕਰ ਦਿੰਦਾ ਜਦੋਂ, ਫਿਰ ਇਹ ਅੰਦਰੋਂ ਪੜਦਾ ਦੂਰ ਹੋ ਜਾਂਦਾ, ਫਿਰ
ਪਤੀ ਪਰਮਾਤਮਾ ਫਿਰ ਪਾਇਆ ਘਰ ਆਈ ਹਿਰਦੇ ਰੂਪ ਘਰ ਵਿੱਚੋਂ ਪ੍ਰਾਪਤੀ ਹੋ ਜਾਂਦੀ ਹੈ। ਪੌੜੀ ਆਪੇ ਤੰਤ ਪਰਮ ਤੰਤ ਸਭ ਆਪੇ ਆਪੇ ਠਾਕੁਰ ਦਾਸ ਭਇਆ। ਆਪੇ ਤੰਤ ਜੀਵ ਰੂਪ ਹੈ, ਪਰਮ ਤੰਤ ਆਪੇ ਈਸ਼ਵਰ ਰੂਪ ਹੈ, ਆਪੇ ਠਾਕੁਰ ਮਾਲਕ ਹੈ, ਆਪੇ ਦਾਸ ਸੇਵਕ ਹੈ। ਆਪੇ ਦਾਸ ਅੱਠ ਵਰਨ ਉਪਾਇਨ, ਆਪ ਬ੍ਰਹਮ ਆਪ ਰਾਜ ਲਿਆ। ਤੇ ਸਾਹ ਥੋੜਾ ਜਿਹਾ ਔਖਾ ਸ਼ਬਦ ਹੈ ਕਿਉਂਕਿ ਇਹ ਸ਼ਬਦ ਬਹੁਤ ਘੱਟ ਆਉਂਦਾ ਹੈ। ਦਸ ਅੱਠ ਵਰਨ, ਚਾਰ ਵਰਨਾਂ ਦੀ ਗੱਲ ਤਾਂ ਵਾਰ ਵਾਰ ਆਉਂਦੀ ਹੈ, ਖੱਤਰੀ ਬ੍ਰਾਹਮਣ ਸੂਦ ਵੈਸ ਉਹਦੇ ਚਹੋ ਵਰਨਾਂ ਕੋ ਸਾਂਝਾ। ਖੱਤਰੀ ਬ੍ਰਾਹਮਣ ਸੂਦ ਵੈਸ, ਚਾਰ ਵਰਨ ਹੋ ਗਏ ਨਾ, ਇੱਥੇ ਆ ਗਿਆ ਦਸ ਅੱਠ, ਇਹ ਅਠਾਰਾਂ ਵਰਨ ਹੋ ਗਏ। ਇਹ ਅਠਾਰਾਂ ਵਰਨ ਕਿਵੇਂ ਹੋ ਗਏ? ਸਾਧ ਜੀ ਲਿਖਿਆ ਗ੍ਰੰਥਾਂ ਦੇ ਵਿੱਚ ਇਹਦੇ ਹਵਾਲੇ ਨੇ, ਤਾਂ ਹੀ ਮਹਾਰਾਜ ਕਹਿ ਰਹੇ ਹੈ। ਚਾਰ ਵਰਨ ਹੋ ਗਏ, ਬ੍ਰਾਹਮਣ ਛੱਤਰੀ ਸੂਦਰ ਤੇ ਵੈਸ, ਜਿਹੜੇ ਸਾਧ ਸਿੰਘ ਜੀ ਇਹਨਾਂ ਦੇ ਸੰਯੋਗ ਨਾਲ ਜਿਹੜੇ ਅੱਗੇ ਸੰਤਾਨ ਪੈਦਾ ਹੁੰਦੀ ਹੈ ਉਹ ਤਾਂ ਚਾਰ ਹੋ ਗਏ ਨਾ, ਫਿਰ ਅੱਗੇ ਇਹਨਾਂ ਵਿੱਚੋਂ ਇਹ ਚਾਰ ਵਰਨਾਂ ਵਿੱਚੋਂ ਇੱਕ ਫਰਜ਼ ਕੋ ਬ੍ਰਾਹਮਣ ਨੇ ਵੈਸ ਜਾਤੀ ਵਿੱਚ ਸਾਦੀ ਕਰਵਾ ਲਈ, ਸੂਦਰ ਵਿੱਚ ਵੀ ਕਰਵਾ ਲਈ ਤੇ ਖੱਤਰੀ ਵਿੱਚ ਵੀ ਕਰਵਾ ਲਈ, ਇਉਂ ਚਾਰ ਹੋ ਗਏ। ਫਿਰ ਇਉਂ ਚਾਰਾਂ ਨੇ ਵੱਖਰੇ ਵੱਖਰੇ ਸ਼ਾਦੀਆਂ ਕਰਵਾ ਲਈਆਂ ਚਾਰ ਥਾਂ ਤੇ, ਚੌਕ ਮਚੌਕੀ ਸੋਲਾਂ, ਸੋਲਾਂ ਹੋ ਗਏ ਨਾ ਇਹ। ਸਤਾਰਵਾਂ ਸਾਧ ਸੰਗਤ ਜੀ, ਕਈ ਵਾਰੀ ਇਸ ਤਰ੍ਹਾਂ ਭਾਣਾ ਬੀਤ ਜਾਂਦਾ ਜਿਵੇਂ ਵਿਆਸ ਰਿਸ਼ੀ ਅਤੇ ਕਰਨ ਇਹ ਕੁਆਰੀ ਮਾਂ ਤੋਂ ਪੈਦਾ ਹੋਏ ਸੀ। ਬਾਹਲੀ ਵਿਆਖਿਆ ਦੀ ਲੋੜ ਨਹੀਂ, ਇੰਡੀਆ ਚਲੇ ਜਾਓ, ਸ੍ਰੀ ਅੰਮ੍ਰਿਤਸਰ ਸਾਹਿਬ, ਹੋਰ ਵੀ ਕਈ ਸ਼ਹਿਰਾਂ ਵਿੱਚ ਉੱਥੇ ਬਣੇ ਭੰਗੂੜੇ, ਡੀਸੀ ਵੱਲੋਂ ਬਣੇ ਹੋਏ, ਉਹਨਾਂ ਭੰਗੂੜਿਆਂ ਦੇ ਵਿੱਚ ਬਹੁਤ ਸਾਰੇ ਬੱਚੇ ਨਾ ਉੱਥੇ ਲੋਕ ਧਰ ਜਾਂਦੇ ਹੈ, ਨਵੇਂ ਜਨਮੇ ਬੱਚੇ, ਪਤਾ ਨਹੀਂ ਮਾਤਾ ਪਿਤਾ ਕੌਣ ਹੈ ਉਹਦਾ, ਉੱਥੇ ਪੜ੍ਹ ਰਹੇ ਨੇ। ਹੋਰ ਵੀ ਕੀ ਜਗ੍ਹਾ ਬਣੇ ਨੇ ਇਸ ਤਰ੍ਹਾਂ ਭੰਗੂੜੇ, ਹੁਣ ਨਾ ਤਰਿਆ ਕਿਉਂਕਿ ਆਮ ਕਰਕੇ ਨਾ ਫਿਰ ਲੋਕ ਬਾਹਰ ਰੱਸਿਆਂ ਤੇ ਸੁੱਟ ਜਾਂਦੇ ਨੇ ਨਵੇਂ ਬੱਚੇ ਜੰਮਿਆਂ ਨੂੰ, ਉਹ ਇਹੀ ਕਾਰਨ ਹੁੰਦਾ। ਭਾਵ ਕਿ ਕੁਆਰੀ ਔਰਤ ਤੋਂ ਬੱਚਾ ਪੈਦਾ ਹੋਣਾ ਇਹ ਵੀ ਇੱਕ ਵਰਨ ਮੰਨਿਆ ਹੈ। ਵਿਧਵਾ ਤੋਂ ਸੋਲਾਂ ਹੋ ਗਏ, ਦੋ ਇਹ ਅਠਾਰਾਂ ਹੋ ਗਏ, ਇਹਨੂੰ ਬਾਰੇ ਕਹਿੰਦੇ ਦਸ ਅੱਠ ਵਰਨ ਉਪਾਇਨ ਆਪੇ ਬ੍ਰਹਮ ਆਪ ਰਾਜ ਲਿਆ। ਕਹਿੰਦੇ ਆਪੇ ਉਹਨੇ ਇਹ ਅਠਾਰਾਂ ਵਰਨ ਪੈਦਾ ਕਰਨ ਵਾਲਾ ਹੈ, ਬ੍ਰਹਮ ਆਪ ਬ੍ਰਹਮ ਨੂੰ ਵਿਆਪਕ ਹੈ, ਆਪ ਰਾਜ ਲਿਆ, ਰਾਜ ਨੂੰ ਭੇਦ ਆਪੇ ਤੋਂ ਸਭ ਦਾ ਭੇਦ ਜਾਣਦੇ ਵੀ ਜੀਵ ਕੀ ਕਰਮ ਕਰਨ ਵਾਲਾ ਹੈ, ਅਥਵਾ ਆਪ ਹੀ ਆਪਣੇ ਸਰੂਪ ਦੀ ਲਖਤਾ ਕਰਕੇ ਇਹ ਰਾਜ ਪ੍ਰਾਪਤ ਕਰਾਉਣ ਵਾਲਾ ਹੈ ਪਰਮਾਤਮਾ ਦੀ ਪ੍ਰਾਪਤੀ ਰੂਪੀ। ਆਪੇ ਮਾਰੇ ਆਪੇ ਛੋੜੇ, ਆਪੇ ਬਖਸ਼ੇ ਕਰੇ ਦੇ, ਆਪੇ ਮਾਰਨ ਵਾਲਾ ਆਪੇ ਛੱਡਣ ਵਾਲਾ, ਆਪੇ ਬਖਸ਼ ਕੇ ਦਇਆ ਕਰਨ ਵਾਲਾ ਹੈ, ਦਇਆ ਕਰਕੇ ਬਖਸ਼ਣ ਵਾਲਾ ਹੈ। ਆਪ ਭੁੱਲ ਨਾ ਭੁੱਲੇ ਕਵੀ ਸਭ ਸੱਚ ਤਪਾਵ ਸੱਚ ਤੀਆ, ਤੂੰ ਕਦੇ ਭੁੱਲਣ ਵਾਲਾ ਨਹੀਂ, ਜੀ ਭੁੱਲਣ ਹਾਰ ਨੇ, ਤੇਰਾ ਤਪਾਵ ਨਿਉ ਸੱਚਾ ਹੈ, ਥਿਆ ਹੈ ਕਿ ਹਥਿਆਰ ਤਾਂ ਹੈ, ਤੇਰਾ ਜਿਹੜਾ ਨਿਉ ਹੈ ਨਾ ਸੱਚਾ ਹੈ ਇਨਸਾਫ। ਆਪੇ ਜਿਨ੍ਹਾਂ ਬਝਾਏ ਗੁਰਮੁਖ, ਜਿਹਨਾਂ ਅੰਦਰੋਂ ਦੂਜਾ ਭਰਮ ਗਿਆ, ਜਿਨ੍ਹਾਂ ਨੂੰ ਗੁਰੂ ਕਿਰਪਾ ਕਰ ਦੇਵੇ ਪੂਰਾ ਗੁਰੂ ਮੁਖੀ ਗੁਰੂ, ਉਹਨੇ ਅੰਦਰੋਂ ਜਿਹੜਾ ਭਰਮ ਹੈ ਇਹ ਜਿਹੜਾ ਪੰਜ ਪ੍ਰਕਾਰ ਦਾ ਭਰਮ ਹੈ ਇਹ ਭਰਮ ਦੂਰ ਹੋ ਜਾਂਦਾ ਹੈ। ਸਮਾਂ ਸਮਾਪਤ ਹੈ, ਸ਼ਬਦ ਦੀ ਵਿਚਾਰ ਕਰਦਿਆਂ ਹੋਇਆਂ ਬੇਅੰਤ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ। ਸਤਿਗੁਰੂ ਜੀ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ ਜੀ, ਹੋਈਆਂ ਭੁੱਲਾਂ ਦੀ ਖਮਾ ਕਰਨੀ ਇੱਥੇ ਹੀ ਸਮਾਪਤੀ ਹੈ। ਆਪ ਭੁੱਲ ਨਾ ਭੁੱਲੇ ਕਵੀ ਸਭ ਸੱਚ ਤਪਾਵ ਸੱਚ ਥਿਆ, ਆਪੇ ਜਿਨਾ ਬੁਝਾਏ ਗੁਰਮੁਖ, ਤੇਰੇ ਅੰਦਰੋਂ ਦੂਜਾ ਭਰਮ ਗਿਆ। ਹੇ ਅਚੁੱਤ ਹੇ ਪਾਰ ਬ੍ਰਹਮ ਅਵਨਾਸੀ ਅਗਨਾਸ, ਹੇ ਪੂਰਨ ਹੇ ਸਰਬਮੈ ਦੁਖ ਭੰਜਨ ਗੁਣ ਤਾਸ, ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ, ਹੇ ਗੋਵਿੰਦ ਹੇ ਗੁਣ ਨਿਧਾਨ ਜਾ ਕੇ ਸਦਾ ਵਿਵੇਕ, ਹੇ ਅਪਰੰਪਰ ਹਰ ਹਰੇ ਹੈ ਪੀ ਹੋਵਨ ਹਾਰ, ਹੇ ਸੰਤ ਹੈ ਕੈ ਸਦਾ ਸੰਗ ਨਿਧਾਰਾਂ ਆਧਾਰ, ਹੇ ਠਾਕੁਰ ਹਉਂ ਦਾਸਰੋ ਇੰਦਰ ਗੁਣ ਗੁਣਨੀ ਕੋਏ, ਨਾਨਕ ਦੀ ਜੈ ਨਾਮ ਦਾਨ ਰਾਖੋ ਹੀ ਐ ਪਰੋਏ, ਆਏ ਪ੍ਰਭ ਸਰਣਾਗਤੀ ਕਿਰਪਾ ਨਿਦ ਦਿਆਲ, ਇਕ ਅੱਖਰ ਹਰ ਮਨ ਵਸਤ ਨਾਨਕ ਹੋ ਤਨਿਹਾਲ, ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ, ਦੂਸਰ ਦਾ ਕਰ ਸੇਵ ਦੇ ਗੁਰਪਾਰ ਉਤਾਰਨ ਹਾਰ, ਦੂਸਰ ਦਾ ਕਰ ਸੇਵ ਦੇ ਗੁਰਪਾਰ ਉਤਾਰਨ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।